जनमानी पर तख गुरु निस्तारे। साहिब कमाल श्री गुरु गोबिंद सिंह जी महाराज वालों चलाई गई दमदमी टकसाल के बारहवें मुखी सचखंड वासी ज्ञानी गुरबचन सिंह जी वालों दसम पातशाह के पावन स्वरूप धन धन श्री गुरु ग्रंथ साहिब जी की बाणी की संपूर्ण लड़ीवार कथा आरंभ होने जा रही है। दरबार साहिब संत ज्ञानी हरनाम सिंह जी खालसा पिंडरांवाले मुखी दमदमी टकसाल जथा पिंडरां महिता अमृतसर। जन्म कुमारे लेखे पहलवास आस लग जीवो कृपा दर्शन देखे कई जन्म पे कीट पतंगा कई जन्म का जमीन कुरंगा कई जन्म पंखी सर्प होयो कई जन्म हैदर ब्रख जोयो। इस प्रकार बेनती करे महाराज मेनु कृपा करके आपकी शरण प्राप्त हुई है। मैं संसार समुद्र च बिछड़ा जीना चुका है पक चुका है कृपा करके मेरी कल्याण करो। इन्होंने बचना सुन के गुरु साहब जी प्यार कर दे हैं अपने सिख के पानी गुरु के पानी कहे जो बचन बोलने चाहिए है अहे ये बचन ना बोले तो सिख के पानी सिख हो गए वराग के सहत मनो का संसार तो प्राण होया हो गए तो ईश्वर के मिलन की इच्छा हो गए वो कहे के लै तेन मैं अफराहा बंद करने के मंत्र दस दिना मैं तेन कुड़िया तो मुंडे बनाने की जाच दस दिना अहे जो बचन ना बोलना करके करे जो कोई मुर्शिद भी हो गए यह जो बोलना बोले जिस करके वह सिख उन्होंने करमन धन सौंप के प्यार पैदा करे गुरु ने भी ऐसे बचन बोलने चाहिए हैं। फिर सिख की करे करनी आवा कपड़ा मोख द्वार कपड़ा जो हो यूं बेनती करे करनी निष्कामी जरा सिख है वह गुरु साहब की शरण में आवे शरण में आके महाराज के पास बेनती करे कि हे सच्चे पातशाह आप मोह द्वार कपड़ा दे मुक्ति जिस करके संसार तो हो जाए मुक्ति का द्वार ज्ञान रूपी कपड़ा वस्त्र मैंने दे सके पातशाह। और उस वे दातार आखे दात कर दे जब इस प्रकार दाते के पास जाके बेनती करे तो दातार जो सदगुरु हैं आखे नाम की दात कर देंगे अब इस प्रकार नाम की दात में प्राप्त करके वो सिख फिर कहे कि महाराज मैं किस प्रकार उस रूप की शिक्षा क्या करा महाराज कहते अमृत वेला सच ना इस अमृत रूप मुक्त होने का कोई वेला है सच नाम का उच्चारण कर साचा सहज साच नाम साचा अकार वो सच्चा सहज जो परमेश्वर है वो भी प्राप्ति वा तो सच्चा नाम ही साधन है परमेश्वर के अमृत नाम का सरवण कर मनन कर कमाई कर इस प्रकार फिर बेनती करे कि हे महाराज मैंने सरवण का ज्ञान दो फिर मनन का ज्ञान दो निध्यासन का ज्ञान दो इस प्रकार मारा परोख ज्ञान बख्शो अपरोख ज्ञान की दात बख्शना करो। इस प्रकार सुन के सिख दे गुरु महाराज साहब जी उपदेश देंगे कि फिर यही सरवण कर पहला निष्काम कर्मा तो बाद बाद मनन कर अगे निध्यासन कर रखिए तत्वों का शोधन कर फिर इस प्रकार जिस जिसका दरबार जिस प्रकार तेन हे सिख परमेश्वर का दरबार स्वरूप दिस पवे प्रगट हो जाए इस प्रकार महाराज साहब सच्चे पातशाह वडियाई विचार वह स्वरूप दिया वडियाइया हैं उस भी तत्वों का शोधन करा के जीव के अलपगता छुड़ा के ईश्वर की सरबगता छुड़ा के जो आत्म रूप सारे अंदर एक ही जोर स्वरूप है उसका विचार सिख के ताई दस देंगे जब इस प्रकार गुरु साहब दास दस दिए है उस वक्त भाव अकार वो ताई तार तो रह परमेश्वर का भाव ज्ञान हो जाता प्रकाश हो जाता है उस प्रकाश होने करके नानक ए वह जानिए सब आपे सुखिया इस प्रकार सिख जान लेंदा कि सारे कुछ प्यार परमेश्वर अपना आप रूप है। इस प्रकार अन्नवे साल संगीत स्टोरी के अर्थ करने सीधे इस प्रकार कर लो अन्नवे करण की जो दिक्कत प्रतीत हो पढ़ो फिर साचा साहेब साच ना सच्चा जो साहेब परमेश्वर है वो भी प्राप्ति का साधन सच्चा नाम ही है।
ਪਾਖਿਆ ਭਾਉ ਅਪਾਰ ਉਸਦੇ ਤਾਂ ਪਾਖਿਆ ਉਚਾਰਨ ਕੀਤਾ ਹੈ ਉਹਨਾਂ ਨੂੰ ਉਸ ਅਕਾਰ ਪਾਰਾਵਾਰ ਤੋਂ ਰਹਿ ਜੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਬੜੇ ਪਰਮੇਸ਼ਰ ਹੈ ਉਹਦਾ ਭਾਉ ਪ੍ਰਕਾਸ਼ ਹੋਇਆ ਹੈ ਅੱਖ ਹੈ ਮੰਗ ਹੈ ਦੇਹ ਦੇਹ ਸਤਿਗੁਰਾਂ ਦੇ ਪਾਸ ਬੇਨਤੀ ਕਰਕੇ ਸਿੱਖ ਆਖਦਾ ਹੈ ਕਿ ਹੋ ਸਕੇ ਪਾਤਸ਼ਾਹ ਮੇਰੇ ਤਾਈਂ ਕਿਰਪਾ ਕਰਕੇ ਪਹਿਲਾਂ ਸਰਵਣ ਦਾ ਉਪਦੇਸ਼ ਦੇਣਾ ਕਰੋ ਉਸ ਵੇਲੇ ਮਹਾਰਾਜ ਸਾਹਿਬ ਜੀ ਇਸ ਸਿੱਖ ਦੇ ਤਾਂ ਮੰਗਤਾ ਜਾਣ ਕਰਕੇ ਨਿਸ਼ਕਾਮ ਕਰਮਾਂ ਦੁਆਰਾ ਵਿਰਾਗ ਵੇਖਣ ਸੰਤੀ ਮੋਖ ਚਾਦਕ ਦੇ ਦਿੰਦੇ ਹਨ ਦਾਤ ਕਰੇ ਦਾਤਾ ਸਤਿਗੁਰੂ ਜੀ ਦਾਤ ਬ੍ਰਹਮ ਗਿਆਨ ਵੀ ਕਰ ਦਿੰਦੇ ਹਨ ਫਿਰ ਕੇ ਅੱਗੇ ਰੱਖੇ ਸਿੱਖ ਸਰਵਣ ਕਰਦਾ ਹੈ ਗਿਆਨ ਨੂੰ ਫਿਰ ਕੇ ਅਥਵਾ ਮੰਨਣ ਕਰਦਾ ਹੈ ਅੱਗੇ ਨਿਭਿਆਸਨ ਕਰਦਾ ਹੈ ਰੱਖੀਏ ਸਤਿਗੁਰ ਦਾ ਸੇਵਨ ਕਰਕੇ ਸਿੱਖਿਆਤ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ ਜਿਸ ਦਿਸ਼ਾ ਦਰਬਾਰ ਸਤਿਖੰਡ ਜੋ ਸ੍ਰੀ ਬ੍ਰਹਮ ਸਰੂਪ ਹੈ ਸਤ ਸ੍ਰੀ ਉਹ ਦਿਸਾਉਂਦਾ ਪ੍ਰਗਟ ਹੋਇਆ ਆਉਂਦਾ ਹੈ ਮੋਹਾ ਕੇ ਬੋਲਣ ਬੋਲੀ ਲੇਕਿਨ ਸਿੱਖ ਨੂੰ ਬੋਲਣੇ ਚਾਹੀਦੇ ਹਨ ਜਿਤ ਸੁਣ ਕਰੇ ਪਿਆਰ ਸੁਣ ਕੇ ਸਤਿਗੁਰੂ ਜੀ ਸਿੱਖ ਨਾਲ ਪਿਆਰ ਕਰਨ ਕਿਹੜਾ ਮਨ ਸਾਰੇ ਦਿਸ਼ਾ ਵੱਲੋਂ ਸੰਸਾਰ ਵੱਲੋਂ ਆਰਾਮ ਉਹਨਾਂ ਨੂੰ ਪਰਮੇਸ਼ੁਰ ਦੀ ਪ੍ਰਾਪਤੀ ਕਰਾ ਦਈਏ ਅੰਮ੍ਰਿਤ ਵੇਲਾ ਸੱਚ ਲਾਓ ਜਿਹੜੇ ਸਤਿਗੁਰੂ ਜੀ ਕਹਿੰਦੇ ਨੇ ਕਿਹੇ ਪਾਈਏ ਅੰਮ੍ਰਿਤ ਅਮਰ ਹੋਣ ਦਾ ਤੇਰਾ ਵੇਲਾ ਹੈ ਇਹ ਮੁਕਤ ਹੋਣ ਦਾ ਤੇਰਾ ਵਕਤ ਹੈ ਅੰਮ੍ਰਿਤ ਬ੍ਰਹਮਾਨੰਦ ਦੀ ਪ੍ਰਾਪਤੀ ਦਾ ਵੇਲਾ ਹੈ ਕੀ ਵੇਲਾ ਸੰਸਾਰ ਚ ਵਿਚਰਦੇ ਫਿਰਨਾ ਹੈ ਇਹ ਦੁਨੀਆਂ ਦੀਆਂ ਮੱਲਾਂ ਰੂਪੀ ਵੇਲਾਂ ਨੂੰ ਕੀ ਵੇਖਣਾ ਹੈ ਸੰਤਾਂ ਆਦਿਕਾਂ ਦੀਆਂ ਵੇਲਾਂ ਨੂੰ ਕੀ ਤੱਕਣਾ ਇਹ ਵੇਲਾ ਕਿਨਾਰ ਸੰਸਾਰ ਤੋਂ ਵੇਲੇ ਕਿਨਾਰੇ ਪਾਸੇ ਹੋਣ ਦਾ ਅੰਮ੍ਰਿਤ ਵੇਲਾ ਹੈ ਮੁਕਤ ਹੋਣ ਦਾ ਸੱਚ ਲਾਓ ਸੱਚੇ ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ ਵਡਿਆਈ ਵੀ ਪਿਆਰ ਵਿਸ਼ਵ ਦੇ ਜਿਹੜੇ ਅਲਪਦਕਾ ਤੇ ਸਰਵਦਕਾ ਦੇ ਸਵਾਲ ਛੱਡ ਕੇ ਸੱਚੇ ਆਨੰਦ ਰੂਪ ਜੋ ਚੇਤਨ ਤੇ ਦੋਹਾਂ ਅੰਦਰ ਹੈ ਜੀਵ ਸਿੰਘ ਉਸ ਵਡਿਆਈਆਂ ਦਾ ਵਿਚਾਰ ਕਰ ਕਰਮੀ ਆਵੇ ਕੱਪੜਾ ਜਦੋਂ ਗੁਰਾਂ ਦੀ ਸ਼ਰਨ ਵਿੱਚ ਆਉਂਦਾ ਹੈ ਉਸ ਵੇਲੇ ਨਗਰੀ ਮੋਖ ਦੁਆਰ ਨਗਰੀ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਮੁਕਤੀ ਦਾ ਦੁਆਰ ਗਿਆਨ ਰੂਪੀ ਕੱਪੜਾ ਮੰਗਦਾ ਹੈ ਤਾਂ ਸਤਿਗੁਰੂ ਜੀ ਬਖਸ਼ੀ ਕਰ ਦਿੰਦੇ ਹਨ ਨਾਨਕ ਏਵੈ ਜਾਣੀਏ ਸਾਹਿਬ ਜੀ ਕਹਿੰਦੇ ਏਵੈ ਇਸ ਪ੍ਰਕਾਰ ਜਾਣ ਲਈਦਾ ਹੈ ਸਭ ਆਪੇ ਸਚਿਆਰ ਇੰਦਰ ਆਪ ਹੀ ਸੱਚਾ ਸਰੂਪ ਹੈ ਉਹ ਜਾਣ ਕੇ ਗੁਰਸਿੱਖ ਨਿਹਾਲ ਹੋ ਜਾਂਦੇ ਹੈ ਇਹ ਗੁਰੂ ਅੰਗਦ ਸਾਹਿਬ ਦੇ ਪ੍ਰਸ਼ਨਾਂ ਉੱਤੇ ਸਤਿਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਹੈ ਕਰਤਾਰਪੁਰ ਸਾਹਿਬ ਵਿੱਚ ਬੈਠ ਕੇ ਸਾਪਿਆ ਨਾ ਜਾਏ ਕੀਤਾ ਨਾ ਹੋਰ ਪ੍ਰਸ਼ਨ ਕੀਤੇ ਕਿ ਪਰਮੇਸ਼ਰ ਮਹਾਰਾਜ ਨਾਭੀ ਹੈ ਤੇ ਬਿੰਦੀ ਹੈ ਅਤੇ ਸੱਚੇ ਪਾਤਸ਼ਾਹ ਇੱਕ ਦੱਸੋ ਆਪ ਕਿਰਪਾ ਕਰਕੇ ਤੇ ਨਾਭੀ ਉਸ ਨੂੰ ਕਹੀਦਾ ਹੈ ਜਿਹੜਾ ਕੋਈ ਸ਼ਬਦ ਉਪਦੇਸ਼ ਕਰਕੇ ਚੇਲਾ ਜਾਂ ਸੇਵਕ ਬਣੇ ਉਹ ਨਾਭੀ ਔਲਾਦ ਹੁੰਦੀ ਹੈ ਬਿੰਦੀ ਜੋ ਮਾਤਾ ਪਿਤਾ ਦੇ ਸੰਬੰਧ ਕਰਕੇ ਪੈਦਾ ਹੋਵੇ ਉਹ ਬਿੰਦੀ ਔਲਾਦ ਹੁੰਦੀ ਹੈ ਜਾਂ ਉਹ ਪਰਮੇਸ਼ਰ ਸੁਤੰਤਰ ਹੈ ਕਿ ਪਤੰਤਰ ਹੈ ਕਿ ਉਹ ਮਾਰਾ ਮਾਇਆ ਮਾਇਲ ਸਹਿਤ ਹੈ ਕਿ ਸ਼ੁੱਧ ਹੈ ਇਹ ਪ੍ਰਸ਼ਨ ਹਨ ਇਹ ਸਿਆਮ ਪ੍ਰਸ਼ਨਾਂ ਉੱਤੇ ਹਜ਼ੂਰ ਫਰਮਾਉਂਦੇ ਹਨ ਸਾਪਿਆ ਨਾ ਜਾਏ ਕੀਤਾ ਨਾ ਹੋ ਜਿਸ ਪ੍ਰਕਾਰ ਕਿਸੇ ਨੂੰ ਚੇਲੇ ਨੂੰ ਗੱਡੀ 'ਤੇ ਪਾਪ ਦਿੰਦੇ ਹਨ ਉਹਨਾਂ ਦੇ ਮੁਰਸ਼ਦ ਇਸ ਪ੍ਰਕਾਰ ਉਹ ਪਰਮੇਸ਼ੁਰ ਤੇ ਉਹਦਾ ਥਾਪਿਆ ਹੋਇਆ ਨਹੀਂ ਥਾਪਿਆ ਜਾਂਦਾ ਇਸ ਕਰਕੇ ਨਾਭੀ ਇਲਾਜ ਨਹੀਂ ਕੋਈ ਵੀ ਚੇਲਾ ਬਣ ਕੇ ਕਿਸੇ ਨੂੰ ਗੱਡੀ 'ਤੇ ਪਰਮੇਸ਼ੁਰ ਨੂੰ ਵੀ ਜਿਵੇਂ ਲੋਕ ਕਹਿੰਦੇ ਆ ਕਿ ਕੋਈ ਵੱਡਾ ਆਦਮੀ ਹੋਣਾ ਉਹਨੂੰ ਲੋਕਾਂ ਨੂੰ ਰੱਬ ਰੱਬ ਕਰਕੇ ਥਾਪਦਾ ਨਾਸਕ ਲੋਕਾਂ ਦੇ ਸਾਰਿਆਂ ਨੂੰ ਚਾਰ ਵਾਕੀਆਂ ਦੇ ਕੋਈ ਨੂੰ ਮਹਾਰਾਜ ਸਾਹਿਬ ਕਿਸੇ ਗੱਡੀ ਮਸ਼ੀਨ ਬਣਾ ਕੇ ਥਾਪਿਆ ਹੋਇਆ ਨਹੀਂ ਹੈ ਮਹਾਰਾਜ ਕਹਿੰਦੇ ਹਨ ਕੀਤਾ ਨਾ ਹੋ ਜਿਸ ਪ੍ਰਕਾਰ ਪੁੱਤਰ ਕਿਸੇ ਦਾ ਪੈਦਾ ਕੀਤਾ ਹੁੰਦਾ ਕਿਸੇ ਦਾ ਭਾਈ ਬਿੰਦੀ ਇਲਾਜ ਕਰਕੇ ਉਹ ਪੈਦਾ ਨਹੀਂ ਕੀਤਾ ਹੋਇਆ ਨਾ ਕਿਸੇ ਬਾਪ ਨੇ ਮਾਏ ਕਿੰਨ ਤੂੰ ਜਾਇਆ ਆਪੇ ਆਪ ਨਿਰੰਜਨ ਸੁਤੰਤਰ ਹੈ ਕਿ ਪਤੰਤਰ ਹੈ ਕਹਿੰਦੇ ਪਤੰਤਰ ਨਹੀਂ ਸੁਤੰਤਰ ਹੈ ਆਪੇ ਆਪ ਹੈ ਆਪਣਾ ਆਪ ਨੂੰ ਤਾਂ ਕਿਸੇ ਦੇ ਅਧੀਨ ਨਹੀਂ ਹੈ ਉਹ ਪਰਮੇਸ਼ੁਰ ਸੁਤੰਤਰ ਹੈ ਨਿਰੰਜਨ ਸੋ ਮਹਾਰਾਜ ਭਗਵ ਕਿਸ ਪ੍ਰਕਾਰ ਮਾਇਆ ਮਾਲ ਸਹਿਤ ਹੋਣਾ ਕਹਿੰਦੇ ਨਾ ਨਿਰੰਜਨ ਸ਼ੁੱਧ ਹੈ ਮਾਇਆ ਦੀ ਮੈਂ ਤੋਂ ਰਹਿ ਤਾਂ ਨਿਰੰਜਨ ਮਾਇਆ ਦੀ ਕਾਸ਼ ਤੋਂ ਰਹਿਤ ਹੋਣੇ ਕਰਕੇ ਉਹ ਸਿੱਧ ਹੈ ਤੁਹਾਡੇ ਪ੍ਰਸ਼ਨਾਂ ਦੇ ਉੱਤਰ ਆ ਗਏ ਇਸ ਪ੍ਰਕਾਰ ਜਿਨ ਸੇਵਿਆ ਤਿਨ ਪਾਇਆ ਮਾਨ ਫਿਰ ਮਹਾਰਾਜ ਉਸ ਜਿਸ ਪ੍ਰਕਾਰ ਪਹਿਲਾਂ ਕੋਈ ਵੱਡੇ ਪ੍ਰਸ਼ਨ ਕਿਸੇ ਨੂੰ ਸਥਾਪਨ ਕੀਤਾ ਹੋਵੇ ਇਸ ਤਰ੍ਹਾਂ ਹੋਣਾ ਤਾਂ ਮਹਾਰਾਜ ਕਹਿੰਦੇ ਉਹ ਨਹੀਂ ਆਪੇ ਆਪ ਹੈ ਪਰਮੇਸ਼ੁਰ ਮੈਨੂੰ ਸਿੱਧ ਸ਼ੁਰੂ ਕਹੋ ਹੋ ਜਿਨ ਸੇਵਿਆ ਤਿਨ ਪਾਇਆ ਮਾਨ ਜਿਨ੍ਹਾਂ ਨੇ ਸਿੱਧ ਉਸ ਪਰਮੇਸ਼ੁਰ ਦਾ ਸੇਵਨ ਕੀਤਾ ਭਜਨ ਕੀਤਾ ਹੈ ਉਹਨਾਂ ਨੇ ਉਸਦੇ ਕਰਕੇ ਮਾਣ ਸਤਿਕਾਰ ਪਾਉਣਾ ਕੀਤਾ ਹੈ ਉਹਨਾਂ ਨੂੰ ਪਰਮੇਸ਼ੁਰ ਦੀ ਪ੍ਰਾਪਤੀ ਹੋਈ ਹੈ ਇਹ ਮਾਣ ਸਤਿਕਾਰ ਪਾਇਆ ਹੈ ਨਾਨਕ ਗਾਵੀਐ ਗੁਣੀ ਨਿਧਾਨ ਸਾਹਿਬ ਜੀ ਕਹਿੰਦੇ ਉਸ ਪਰਮੇਸ਼ੁਰ ਨੂੰ ਗਾਉਣਾ ਕਰੀਏ
ਉਹ ਸਾਰਿਆਂ ਗੁਣਾਂ ਦਾ ਨਿਧਾਨ ਖਜ਼ਾਨਾ ਹੈ। ਗਾਈਏ ਸੁਣੀਏ ਮਨ ਰੱਖੀਏ ਭਾਵ, ਇਕੱਲਾ ਗਾਈ ਜਾਈਏ ਕਦੇ ਨਾ ਪਾਈ, ਗਾਉਣਾ ਵੀ ਕਰੀਏ ਤੇ ਆਪਣੇ ਸਰਵਣਾਂ ਨਾਲ ਸੁਣੀਏ ਵੀ ਕੰਨਾਂ ਦੇ ਨਾਲ, ਫਿਰ ਸੁਣ ਕਰਕੇ ਮਨ ਮਨ ਵਿੱਚ ਮੰਨਣ ਵੀ ਕਰੀਏ, ਫਿਰ ਰੱਖੀਏ ਕਮਾਈ ਵੀ ਕਰੀਏ, ਫਿਰ ਭਾਵ ਪ੍ਰਕਾਸ਼ ਹੁੰਦਾ ਉਸਦਾ। ਜਦੋਂ ਗਾਵੀਏ ਉਹਦੇ ਵੀ ਮਨ 'ਚ ਪ੍ਰੇਮ ਰੱਖੀਏ, ਜਦੋਂ ਸੁਣੀਏ ਉਹਦੇ ਵੀ ਮਨ 'ਚ ਪ੍ਰੇਮ ਰੱਖੀਏ, ਫਿਰ ਸਭ ਸੁਣੀਏ ਉਸ ਪਰਮੇਸ਼ਰ ਦਾ ਪ੍ਰਕਾਸ਼ ਹੁੰਦਾ ਹੈ। ਫਲ ਕੀ ਹੁੰਦਾ ਇਸਦਾ? ਦੁੱਖ ਪਰ ਹਰ ਸੁਖ ਘਰ ਲੈ ਜਾ, ਸਾਰਿਆਂ ਦੁੱਖਾਂ ਨੂੰ ਪ੍ਰਹਰਨ ਕਰ ਦਿੰਦਾ, ਦੂਰ ਕਰ ਦਿੰਦਾ, ਤੇ ਸੁਖ ਨੂੰ ਲੈ ਕੇ ਪ੍ਰਲੋਕ ਉੱਚੀ ਕਰਕੇ ਜੀਵ ਜਾਂਦਾ ਹੈ। ਦੁੱਖ ਨੀ ਕੋਈ ਰਹਿੰਦਾ, ਸਾਰੇ ਦੁੱਖ ਤਿਆਗ ਜਾਂਦਾ, ਦੂਰ ਹੋ ਜਾਂਦੇ ਹੈ, ਸੁਖ ਨੂੰ ਘਰ ਚ ਲੈ ਕੇ ਪ੍ਰਲੋਕ ਚ ਜਾਂਦਾ ਹੈ। ਸੁਖ ਦੇ ਸਹਿਤ ਗੁਰਮੁਖ ਨਾਦੰ ਗੁਰਮੁਖ ਵੇਦੰ। ਮਹਾਰਾਜ ਜੀ ਜਿਹੜੇ ਨਾਦ ਸ਼ਬਦ ਹੈ, ਇਹ ਮਹਾਰਾਜ ਸਾਹਿਬ ਕਹਿੰਦੇ ਗੁਰੂ ਸਾਹਿਬ ਦੇ ਮੁੱਖ ਵਿੱਚੋਂ ਨਾਦ ਸ਼ਬਦ ਦੇ ਤਾਂ ਹੀ ਸੁਣਨਾ ਕਰੇ। ਇਹ ਮਹਾਰਾਜ ਉਪਦੇਸ਼ ਤਾਂ ਵੇਦ ਹੀ ਦਿੰਦਾ ਹੈ, ਤਾਂ ਮਹਾਰਾਜ ਕਹਿੰਦੇ ਗੁਰਮੁਖ ਵੇਦ ਨੂੰ, ਗੁਰੂ ਸਾਹਿਬ ਦੇ ਮੁੱਖ ਵਿੱਚ ਹੀ ਸਾਰੇ ਵੇਦ ਹਨ। ਗੁਰਮੁਖ ਰਹਿਆ ਸਮਾਈ, ਉਹਨਾਂ ਮਹਾਰਾਜ ਈਸ਼ਵਰ ਦੇ ਮੁੱਖ ਵਿੱਚੋਂ ਕਹਿੰਦੇ ਵੇਦ ਨਿਕਲੇ ਹੈ। ਮੁਖੀ ਜੋ ਗੁਰੂ ਈਸ਼ਵਰ ਹੈ, ਉਹ ਗੁਰਾਂ ਦੇ ਵਿੱਚ ਹੀ ਸਮਾ ਰਿਹਾ ਹੈ। ਮਾਇਆ ਦੇ ਸਹਿਤ ਗੁਰ ਪਰਮੇਸ਼ਰ ਏਕ ਹੈ, ਸਾਹਮਣੇ ਰਿਹਾ ਸਮਾ, ਗੁਰਾਂ ਦੇ ਵਿੱਚ ਹੀ ਅਭੇਦ ਹੋ ਰਿਹਾ ਹੈ। ਗੁਰ ਈਸ਼ਵਰ ਗੁਰ ਗੋਰਖ ਬਰਮ ਗੁਰ ਪਰਮੇਸ਼ਰ ਜੀ ਕੈਸਾ ਹੈ? ਕਹਿੰਦੇ ਗੁਰ ਈਸ਼ਵਰ, ਈਸ਼ਵਰ ਸ਼ਿਵ ਜੀ ਦਾ ਵੀ ਉਹ ਗੁਰੂ ਹੈ, ਅਤੇ ਗੋਰਖ ਵਿਸ਼ਨੂੰ ਦੇ ਪ੍ਰਿਥਵੀ ਰੱਖਿਆ ਕਰਨ ਵਾਲਾ ਉਸਦਾ ਵੀ ਗੁਰੂ ਹੈ। ਬਰਮਾ ਗੁਰ, ਅਤੇ ਬ੍ਰਹਮਾ ਜੀ ਦਾ ਵੀ ਗੁਰੂ ਹੈ ਉਹ ਪਰਮੇਸ਼ਰ। ਪਾਰਵਤੀ ਮਾਈ, ਪਾਰਵਤੀ ਸ਼ਕਤੀ ਹੈ ਜਿਸ ਸ਼ਿਵ ਜੀ ਦੀ, ਅਤੇ ਮਾਂ ਮਾਇਆ ਲਕਸ਼ਮੀ ਹੈ ਜਿਸ ਵਿਸ਼ਨੂੰ ਦੀ ਸ਼ਕਤੀ, ਇਸ ਸ੍ਰਸ਼ਟੀ ਸ਼ਕਤੀ ਜਿਸ ਬ੍ਰਹਮਾ ਦੀ, ਇਹਨਾਂ ਤਿੰਨਾਂ ਸ਼ਕਤੀਆਂ ਦਾ ਵਾਲੇ ਦੇਵਤਿਆਂ ਦਾ ਉਹ ਗੁਰੂ ਹੈ ਸਾਰਿਆਂ ਦਾ। ਗੁਰੂ ਬ੍ਰਹਮਾ, ਗੁਰੂ ਵਿਸ਼ਨੂੰ, ਗੁਰੂ ਦੇ ਮਹੇਸ਼ਵਰ, ਗੁਰੂ ਸਾਕਸ਼ਾਤ ਕਾਰਜਨ ਕਸਮੀ ਸ਼੍ਰੀ ਗੁਰੂ ਦੇਵ ਨੂੰ, ਉਸ ਗੁਰੂ ਦੇ ਤਾਂ ਹੀ ਸਾਡੀ ਨਮਸਕਾਰ ਹੈ ਜਿਹੜਾ ਇਹਨਾਂ ਸਾਰਿਆਂ ਦਾ ਹੀ ਗੁਰੂ ਹੈ। ਜੇ ਹੋ ਜਾਣਾ ਆਖਾ ਨਾਹੀਂ, ਕਿਰਪਾ ਕਰਕੇ ਆਪ ਦੱਸਦੇ ਉਸ ਗੁਰੂ ਦਾ ਹੋਰ ਲੱਖਣ। ਮਹਾਰਾਜ ਕਹਿੰਦੇ ਜੇ ਅਸੀਂ ਆਪਣੇ ਅਨੁਭਵ ਦੁਆਰਾ ਜਾਣਦੇ ਹਾਂ ਤਾਂ ਫਿਰ ਕਹਿੰਦੇ ਨੀ ਹਾਂ, ਆਖਦੇ ਨੀ ਹਾਂ। ਕਹਿਣਾ ਕਥਨ ਨਾ ਜਾਈ, ਸਿੱਧੋ ਕਥਨ ਕਰਕੇ ਕਿਹਾ ਨੀ ਜਾ ਸਕਦਾ ਉਸ ਵਾਹਿਗੁਰੂ ਦਾ ਰੂਪ ਰੰਗਾ ਵਿੱਚ। ਬੁਰਾ ਇੱਕ ਦੇਹ ਬੁਝਾਈ, ਮਹਾਰਾਜ ਕਿਰਪਾ ਕਰਕੇ ਸਿੱਖਿਆ ਤਾਂ ਦਿਓ। ਤਾਂ ਮਹਾਰਾਜ ਕਹਿੰਦੇ ਦੋਨਾਂ ਗੁਰਾਂ ਨੇ ਗੁਰਾ ਬੇਨਤੀ ਕੀਤੀ ਸੀ, ਗੁਰ ਪਰਮੇਸ਼ਵਰ ਇੱਕ ਆਦਮੀ ਬੁਝਾਈ ਸਿੱਖਿਆ ਦੇਣਾ ਕਰੋ ਸਾਨੂੰ। ਸਭਨਾ ਜੀਆ ਕਾ ਇੱਕ ਦਾਤਾ, ਸਿੱਖਿਆ ਅੰਤਰਯਾਮੀ ਸਾਨੂੰ ਬਖਸ਼ੀ ਹੈ, ਇਹ ਸਾਰਿਆਂ ਦੀਆਂ ਨੇ ਵੀ ਕੋਈ ਦਾਤਾ ਹੈ। ਵਿਸਰ ਨਾ ਜਾਓ, ਸਾਨੂੰ ਕਦੇ ਭੁੱਲ ਨਾ ਜਾਵੇ ਸਿੱਧੋ। ਇਹ ਮਹਾਰਾਜ ਸਾਹਿਬ ਨੇ ਸਿੱਧਾਂ ਦੇ ਨਾਲ ਪ੍ਰਸ਼ਨ ਉੱਤਰ ਕਰਕੇ ਇਸ ਪ੍ਰਕਾਰ ਬਚਨ ਕੀਤੇ ਹਨ ਪੰਜਵੀਂ ਪੌੜੀ ਦੇ ਵਿੱਚ। ਇਸੇ ਪ੍ਰਕਾਰ ਫਿਰ ਸਿੱਖਾਂ ਨੂੰ ਬੇਨਤੀ ਕੀਤੀ ਗੁਰੂ ਸਾਹਿਬ ਅੱਗੇ, ਤਾਂ ਗੁਰੂ ਸਾਹਿਬ ਉੱਤਰ ਦਿੰਦੇ ਹਨ, ਥਾਪਿਆ ਨਾ ਜਾਏ ਕੀਤਾ ਨਾ ਹੋ, ਪਰਮੇਸ਼ਵਰ ਕੈਸਾ ਥਾਪਿਆ ਨਾ ਜਾਏ, ਕਿਸੇ ਦੇ ਧਿਆਨ ਦਾ ਵਿਸ਼ਾ ਕਰਕੇ ਵੀ ਉਹ ਕਿਉਂ ਮੂੰਹਾਂ ਵਾਲਾ ਹੈ, ਬ੍ਰਹਮਾ ਹੈ ਜਾਂ ਵਿਸ਼ਨੂੰ ਦੀ ਨਿਆਈ ਹੈ ਜਾਂ ਸ਼ਿਵ ਜੀ ਦੀ ਨਿਆਈ ਹੈ, ਇਸ ਪ੍ਰਕਾਰ ਸਥਾਪਨ ਨਹੀਂ ਕੀਤਾ ਜਾ ਸਕਦਾ ਕਿਸੇ ਪ੍ਰਕਾਰ ਵੀ। ਉਹ ਧਿਆਨ ਦਾ ਵਿਸ਼ਾ ਨਾ ਹੋਣ ਕਰਕੇ ਉਹ ਧਿਆਨ ਮੈਨੂੰ ਆਇਆ ਤਾਂ ਕਿ ਧਿਆਨ ਕੀ ਜਾ ਧਿਆਈ ਹੈ, ਉਹ ਜੇ ਰੇਸ ਰੰਗ ਨਾ ਰੂਪ ਸੋ ਜਾਣੀਏ ਸਮ ਰੂਪ, ਉਹ ਸਮਾਇਆ ਹੋਇਆ ਸਾਰੇ ਵਿਗਿਆਪਕ ਰੂਪ ਹੈ, ਕਿਸੇ ਦਾ ਧਿਆਨ ਦਾ ਵਿਸ਼ਾ ਬਣ ਕਰਕੇ ਕੋਈ ਮੂਰਤੀ ਮਾਨ ਪਦਾਰਥ ਨਹੀਂ, ਕਾਗਜ਼ੀ ਮੂਰਤੀ ਜਾਂ ਲੋਹੇ ਦੀ ਮੂਰਤੀ ਜਾਂ ਪੱਥਰ ਦੀ ਮੂਰਤੀ ਜਾਂ ਕਿਸੇ ਪ੍ਰਕਾਰ ਦੀ ਉੱਕਰੀ ਹੋਈ ਮੂਰਤੀ, ਕਿਸੇ ਪ੍ਰਕਾਰ ਦੀ ਉਹ ਥਾਪਿਆ ਕਿਸੇ ਦਾ ਨਹੀਂ, ਉਹ ਥਾਪਿਆ ਨਹੀਂ ਜਾ ਸਕਦਾ। ਕੀਤਾ ਨਾ ਹੋ, ਕਿਸੇ ਦਾ ਉਹ ਕੀਤਾ ਹੋਇਆ ਸਾਧਨ ਕਰਕੇ ਉਹ ਸਖਿਆਤ ਨਹੀਂ ਹੋ ਸਕਦਾ, ਕੀਤਾ ਹੋਇਆ ਕਿਸੇ ਦਾ ਪੁੱਤਰ ਆਦਿ ਕੋਈ ਨਹੀਂ ਹੈ ਉਹ, ਅਤੇ ਕੀਤਾ ਨਾ ਹੋਏ ਕੀਤੇ ਯਤਨ ਕਰਨੇ ਕਰਕੇ ਉਹ ਕਿਸੇ ਪ੍ਰਕਾਰ ਅਨੁਭਵ ਵੀ ਕੀਤਾ ਹੈ ਕਿਸੇ ਦੇ ਪਾਸੋਂ ਹੋ ਨਹੀਂ ਸਕਦਾ ਹੈ। ਆਪੇ ਆਪ ਨਿਰੰਜਨ ਸੋ, ਉਹਦੀ ਪ੍ਰਾਪਤੀ ਕਿਵੇਂ? ਮਹਾਰਾਜ ਕਹਿੰਦੇ ਆਪੇ ਆਪ, ਆਪਣਾ ਆਪ ਰੂਪ ਹੀ ਸਾਰਿਆਂ ਦਾ ਪ੍ਰਾਪਤ ਰੂਪ ਹੈ, ਆਪੇ ਹੀ ਸਾਰਿਆਂ ਦੇ ਅੰਤਾ ਕਰਨ ਦਾ ਸਾਥੀ ਰੂਪ ਹੋ ਕੇ ਵਿਰਾਜਮਾਨ ਹੋ ਰਿਹਾ, ਆਪ ਹੀ ਸੱਚੇ ਪਾਤਸ਼ਾਹ ਸਾਰਿਆਂ ਦੇ ਅੰਦਰ ਅਦੈਤ ਆਨੰਦ ਰੂਪ ਹੋ ਕੇ ਵਿਰਾਜ ਰਿਹਾ ਹੈ। ਜੀਵ ਹੀ ਹੋਏ ਭੇਦ ਗਿਆਨ ਨੂੰ ਤਿਆਗ ਕਰਕੇ ਦੋਹਾਂ ਦਾ ਜੀਵ ਸਿੱਧਾ ਆਪਣਾ ਰੂਪ ਆਪਣਾ ਆਪ ਰੂਪ ਹੈ। ਨਿਰੰਜਨ ਸੋ, ਸਿੱਖ ਮਾਇਆ ਕਾਲ ਸਰੂਪੀ ਅੰਜਨ ਸੁਰਮੇ ਤੋਂ ਰਹਿਤ ਹੈ, ਸੋ ਸਿੱਧ ਸਰੂਪ ਹੈ ਉਹ ਪਰਮੇਸ਼ਵਰ।
ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ੍ਹਾਂ ਜਿਨ੍ਹਾਂ ਨੇ ਸੇਵਨ ਕੀਤਾ, ਉਹਦਾ ਚਿੰਤਨ ਕੀਤਾ, ਭਜਨ ਕੀਤਾ ਹੈ, ਕੋਟ ਲਾਖ ਜਾਤ ਕਾਤ ਲੋਕ, ਕੋਟ ਲੱਖ ਪੂਜਾ ਹਰ ਸਿਮਰਨ ਕਰਨ ਲਾਇਣ, ਕਰੋੜਾਂ ਜਪ ਕਰ ਲਏ, ਕਰੋੜਾਂ ਤਪ ਕਰ ਲਏ, ਲੱਖਾਂ ਪੂਜਾ ਕਰ ਲਏ, ਮਹਾਰਾਜ ਦੇ ਸਿਮਰਨ ਦੇ ਕੁੱਲ ਨਹੀਂ ਕੋਈ ਚੀਜ਼ ਲੱਗ ਸਕਦੀ। ਇਸ ਪ੍ਰਕਾਰ ਜਿਹਨਾਂ ਜਿਹਨਾਂ ਨੇ ਉਹਦਾ ਸਿਮਰਨ ਕੀਤਾ ਸੇਵਿਆ ਹੈ, ਤਿਨ ਪਾਇਆ ਮਾਨ। ਉਹਨਾਂ ਨੂੰ ਉਸ ਪਰਮੇਸ਼ਰ ਦੇ ਪਾਸੋਂ ਮਾਣ ਸਤਿਕਾਰ ਪਾਇਆ ਹੈ, ਉਹਨਾਂ ਨੂੰ ਉਸਦੇ ਮਾਣ ਮੰਨਣ ਨੂੰ ਪਾਇਆ ਹੈ। ਮਾਣ ਦੇ ਖੜ ਪ੍ਰਮਾਣਾਂ ਦਾ ਵਿਧੀ ਕਹਿ ਕਰਕੇ ਕਥਨ ਕਰਦੇ ਹਨ ਉਸ ਪਰਮੇਸ਼ਰ ਦੇ ਤਾਂ ਖੜ ਪ੍ਰਮਾਣਾਂ ਵਾਲੇ ਜਿਹੜੇ ਹਨ, ਪ੍ਰਤੱਖ ਪ੍ਰਮਾਣ ਕਰਕੇ ਜਿਹੜੇ ਚਾਰ ਵਾਸੀ ਲੋਕ ਹੈ, ਇਹ ਪ੍ਰਤੱਖ ਪ੍ਰਮਾਣ ਨਹੀਂ ਮੰਨਦੇ ਹਨਗੇ। ਇਹ ਜੋ ਕੋਈ ਦਿਖ ਰਿਹਾ ਉਹ ਸੱਚ ਹੈ, ਇਹ ਪ੍ਰਤੱਖ ਪ੍ਰਮਾਣ ਕਰਕੇ ਇਸੇ ਪ੍ਰਕਾਰ ਜਿਹੜਾ ਸਾਰਿਆਂ ਜਿਸ ਕਰਕੇ ਸਾਰਿਆਂ ਦਾ ਗਿਆਨ ਹੁੰਦਾ ਹੈ, ਉਹ ਚੇਤਨ ਪ੍ਰਤੱਖ ਰੂਪ ਹੈ। ਇਸ ਪ੍ਰਕਾਰ ਪ੍ਰਤੱਖ ਪ੍ਰਮਾਣ ਦੁਆਰਾ, ਵਿਧੀ ਪੱਖ ਦੁਆਰਾ, ਅਤੇ ਅਨੁਮਾਨ ਪ੍ਰਮਾਣ ਦੁਆਰਾ, ਜਿਸ ਪ੍ਰਕਾਰ ਅਨੁਮਾਨ ਲਾ ਕਰਕੇ ਵੇਖੀਦਾ ਹੈ ਕਿ ਧੂੰਆਂ ਨਿਕਲਦਾ, ਜਿੱਥੇ ਧੂੰਆਂ ਨਿਕਲਦਾ ਉੱਥੇ ਅਗਨੀ ਹੁੰਦੀ ਹੈ, ਜਦੋਂ ਸਾਡੀ ਰਸੋਈ ਵਿੱਚ ਧੂੰਆਂ ਨਿਕਲਦਾ ਉਹਦੇ ਅੰਬ ਹੁੰਦੀ ਹੈ। ਇਸੇ ਪ੍ਰਕਾਰ ਅਨੁਮਾਨ ਦੁਆਰਾ ਜਿਹਨੇ ਜਗਤ ਨੂੰ ਪੈਦਾ ਕੀਤਾ ਹੈ, ਇਹ ਜਗਤ ਜਿਸਦਾ ਕਾਰਜ ਹੈ ਉਹ ਕੋਈ ਪਰਮੇਸ਼ੁਰ ਹੈ। ਇਹ ਅਨੁਮਾਨ ਦੁਆਰਾ, ਵਿਧੀ ਪੱਖ ਦੁਆਰਾ, ਉਪਮਾਨ ਉਪਮਾ ਦੇਣੀ, ਆਕਾਸ਼ ਦੇਣੇ ਵਿਆਪਕ ਹੈ, ਐਂ ਉਹ ਪਰਮੇਸ਼ੁਰ ਵਿਆਪਕ ਹੈ। ਉਪਮਾਨ ਪ੍ਰਮਾਣ ਦੁਆਰਾ ਇਸ ਪ੍ਰਕਾਰ ਜਾਣੂਗਾ। ਇਸੇ ਪ੍ਰਕਾਰ ਉਪਮਾ ਦੇ ਕਰਕੇ ਜਿਵੇਂ ਕਿਸੇ ਨੇ ਰੋਜ਼ ਨਹੀਂ ਵੇਖਿਆ, ਉਸਦੇ ਤਾਂ ਕਿਸੇ ਦੱਸਣ ਵਾਲੇ ਦੱਸਿਆ ਕਿ ਗਵੇ ਵੀ ਨਹੀਂ ਆਈ, ਰੋਜ਼ ਹੁੰਦਾ। ਜਿਸ ਪ੍ਰਕਾਰ ਦੇ ਗਊ ਹੁੰਦੀ ਹੈ, ਉਸ ਤਰ੍ਹਾਂ ਦੇ ਨਮੂਨੇ ਦਾ ਰੋਜ਼ ਹੁੰਦਾ ਹੈ। ਪਰ ਗਊ ਦੇ ਗਲ ਵਿੱਚ ਢੁੱਲ ਹੁੰਦਾ ਹੈ, ਢੁੱਲ ਤੋਂ ਬਗੈਰ ਹੁੰਦਾ ਹੈ, ਢੁੱਲ ਵੀ ਨਹੀਂ ਆਈ, ਉਸਦਾ ਗਲ ਹੁੰਦਾ ਹੈ। ਇਸ ਪ੍ਰਕਾਰ ਦੇ ਨਮੂਨੇ ਦੇ ਨਾਲ ਜਿਹੜਾ ਉਪਮਾ ਦੁਆਰਾ ਕਿਸੇ ਚੀਜ਼ ਨੂੰ ਸਮਝਣਾ, ਉਪਮਾਨ ਪ੍ਰਮਾਣ ਹੈ। ਇਹ ਉਪਮਾ ਕਿ ਆਕਾਸ਼ ਹੈ ਤਾਂ ਜੜ ਪਰ ਵਿਆਪਕ ਹੈ, ਵਿਆਪਕ ਬਣੇ ਦੀ ਕੰਸ ਲੈ ਕਰਕੇ ਉਸ ਨੂੰ ਸਮਝਣਾ ਉਪਮਾਨ ਪ੍ਰਮਾਣ ਹੈ। ਇਸੇ ਪ੍ਰਕਾਰ ਸ਼ਬਦ ਪ੍ਰਮਾਣ ਹੈ। ਕਿਸੇ ਜਥਾਰਥਵਾਦ ਕੋਲ ਕਹਿ ਕੇ ਤੁਹਾਡਾ ਮੁੰਡਾ ਸੂਬੇਦਾਰ ਹੋ ਗਿਆ, ਉਹ ਨਿਸ਼ਚਾ ਹੋ ਗਿਆ ਕਿ ਮੇਰਾ ਪੁੱਤਰ ਨੌਕਰੀ ਕਰਦਾ, ਸੂਬੇਦਾਰ ਹੋ ਗਿਆ, ਕਿਉਂ ਜਾਣ ਲੈਣਾ ਜਿਹੜਾ ਜਥਾਰਥਵਾਦ ਕੋਲ ਪੁਰਸ਼ ਦੇ ਨਾਲ ਸਮਝ ਲੈਣਾ। ਇਸ ਪ੍ਰਕਾਰ ਸ਼ਬਦ ਪ੍ਰਮਾਣ ਹੈ, ਗੁਰਾਂ ਦੇ ਵਾਕ ਦੁਆਰਾ ਉਸ ਪਰਮੇਸ਼ੁਰ ਦਾ ਨਿਸ਼ਚੇ ਕਰ ਲੈਣਾ ਸ਼ਬਦ ਪ੍ਰਮਾਣ ਹੈ। ਇਸੇ ਪ੍ਰਕਾਰ ਸਾਧ ਸਿੰਘ ਜੀ ਅਰਥਾਪਤੀ ਪ੍ਰਮਾਣ ਹੈ। ਅਰਥ ਕਰਕੇ ਪਹਿਲਾਂ ਦਿਨੇ ਤਾਂ ਕੋਈ ਭੋਜਨ ਖਾਂਦਾ ਨਹੀਂ ਹੈ, ਅਤੇ ਭੋਜਨ ਗੁਪਤ ਖਾਂਦਾ ਹੈ, ਉਹਦਾ ਸਰੀਰ ਬੜਾ ਸਕੂਲ ਹੈ, ਸਕੂਲ ਸਰੀਰ ਨੂੰ ਵੇਖ ਕੇ ਕਹਿੰਦੇ ਤਾਂ ਭੋਜਨ ਨਹੀਂ ਖਾਂਦਾ, ਜਿਵੇਂ ਕਹਿੰਦੇ ਚੋਰੀ ਖਾਂਦਾ ਹੋਣਾ, ਚੋਰੀ ਖਾਧੇ ਤੋਂ ਬਗੈਰ ਸਰੀਰ ਨਿਰਵਾ ਨਹੀਂ ਹੋ ਸਕਦਾ। ਇਸ ਕਰਕੇ ਖੁਰਾਕ ਇਹ ਵੀ ਹੈ ਪਰ ਲੁਕਵੀਂ ਖੁਰਾਕ ਹੈ, ਇਹ ਅਰਥ ਨਾਲ ਕੀ ਸਮਝੀਦੀ ਹੈ। ਇਸੇ ਪ੍ਰਕਾਰ ਜਿਸ ਕਰਕੇ ਜਿਉਂਦਾ ਜਾਗਦਾ ਜਗਤ ਪ੍ਰਤੀਤ ਹੋ ਰਿਹਾ ਹੈ, ਜਿਹਦੇ ਨਾਲ ਹਰਕਤ ਹੋ ਰਹੀ ਹੈ, ਉਹ ਕੋਈ ਚੇਤਨ ਹੈ, ਇਹ ਅਰਥਾਪਤੀ ਕਰਕੇ ਸਮਝਣਾ ਹੈ। ਅਨੁਲਗਨੀ ਪ੍ਰਮਾਣ, ਜਿਸ ਪ੍ਰਕਾਰ ਕਿਸੇ ਪੁਰਖ ਨੂੰ ਕਿਹਾ ਕਿ ਇਸ ਥਾਂ ਦੇ ਵਿੱਚ ਦੇਵਤਾ ਰਹਿੰਦਾ ਇਸ ਦੇਸ਼ ਵਿੱਚ, ਇਸ ਪ੍ਰਕਾਰ ਪ੍ਰਮਾਣ ਦੁਆਰਾ ਇਹ ਜਿਹੜਾ ਸਾਰੇ ਵੇਦ ਸ਼ਾਸਤਰ ਜਿਸ ਪਰਮੇਸ਼ੁਰ ਦੇ ਤਾਂ ਕਹਿੰਦੇ ਹੈ, ਇਹਨੂੰ ਅਈਤੇਵਿਕ ਪ੍ਰਮਾਣ ਵੀ ਕਹਿੰਦੇ, ਨਿਆਇਕ ਅਨੁਪਲਬਧੀ ਪ੍ਰਮਾਣ ਵੀ ਕਹਿੰਦੇ, ਇਹਨੂੰ ਸਦਾ ਪ੍ਰਮਾਣਾਂ ਦੁਆਰਾ ਵਿਧੀ ਪੱਖ ਦਿੱਤਾ ਗਿਆ ਜਾਣਿਆ ਹੈ। ਜਿਹਨੇ ਜਿਹਨਾਂ ਨੂੰ ਖੇਲਿਆ ਹੈ, ਪ੍ਰਮਾਣ ਮਨੁ ਦੁਆਰਾ ਗਿਆਨ ਨੂੰ ਪਾਇਆ ਹੈ। ਨਾਨਕ ਗਾਵੀਆ ਗਾਉਂਦੇ ਹਨ, ਕੌਣ ਗੁਣਾਂ ਦੇ ਖਜ਼ਾਨੇ ਜੋ ਸਰਗੁਰੂ ਹੈ, ਸਰਗੁਰੂ ਦੀ ਕਿਰਪਾ ਦ੍ਰਿਸ਼ਟੀ ਕਰਕੇ ਉਸ ਪਰਮੇਸ਼ੁਰ ਦਾ ਉਚਾਰਨ ਕਰਕੇ ਸਿੱਖ ਦੇ ਤਾਂ ਹੀ ਦੱਸਦੇ ਹਨ। ਗਾਵੀਏ ਸੁਣੀਏ ਮਨ ਰੱਖੀਏ ਭਾਵੀ, ਗਾਵੀਆ ਗਾਉਂਦੇ ਹੈ ਜਦੋਂ, ਉਸ ਵੇਲੇ ਸਰਗਾ ਦੇ ਵਿਸ਼ਵਾਸ ਵਿੱਚ ਕੰਨਾਂ ਦੇ ਨਾਲ ਸਰਵਣ ਕਰੀਏ। ਸਰਵਣ ਜਿਹੜਾ ਹੈ ਇੱਕ ਤਾਂ ਇੱਕੋ ਲੈਕ ਰੂਪ ਦੇ ਕਾਰਬਨ ਪਰਮੇਸ਼ੁਰ ਹੈ, ਉਹਦੇ ਤਾਪ ਕਰਕੇ ਨਿਰਣੇ ਦਾ ਨਾਂ ਸਰਵਣ ਦਾ ਸਰੂਪ ਹੈ, ਅਤੇ ਫਿਰ ਬਾਕੀ ਇੱਕ ਸਰਵਣ ਦੂਸਰਾ ਖੜਕੀਆਂ ਕਰਕੇ ਅਪੂਰਵਤ ਅਭਿਆਸ ਆਦਿਕ, ਇਸੇ ਪ੍ਰਕਾਰ ਉਪਕਰਮ ਉਪਸਹਾਰ ਜਿਸ ਉਪਕਰਮ ਤੋਂ ਸ਼ੁਰੂ ਕਰਨਾ ਉਸੇ ਤੋਂ ਸਮਾਪਤ ਕਰਨਾ, ਜਿਵੇਂ ਆਪ ਸੱਚ ਜਵਾਬ ਸੱਚ ਹੈ ਕਿ ਸੱਚ ਨਾਨਕ ਹੋਸੀ ਕਿ ਸੱਚ, ਅਤੇ ਜਿਸ ਤੋਂ ਸ਼ੁਰੂ ਕੀਤਾ ਉਸੇ ਤੋਂ ਸੰਪੂਰਨ ਕੀਤਾ ਜਾ ਕੇ, ਜਿਵੇਂ ਆਪ ਸੱਚ ਕਿਹਾ ਉਹਨੂੰ ਨਾਨਕ ਹੋਸੀ ਕਿ ਸੱਚ ਕਿਹਾ, ਇਹ ਉਪਕਰਮ ਉਪਸਹਾਰ ਹੈ। ਇਸੇ ਪ੍ਰਕਾਰ ਅਪੂਰਵਤ ਹੈ ਤਾਈਏ ਗੁਰਬਨ ਗਿਆਨ ਨਾ ਹੋਏ, ਗੁਰੂ ਸਾਹਿਬ ਤੋਂ ਬਗੈਰ ਗਿਆਨ ਦੀ ਪਾਸ ਨਹੀਂ, ਕਿੰਨੇ ਕੋਈ ਯਤਨ ਕਰ ਲਵੇ, ਭਾਵੇਂ ਵੇਦ ਪੜ੍ਹ ਲਏ ਸ਼ਾਸਤਰ ਪੜ੍ਹ ਲਏ, ਜਿਉਂ ਦੁਆਰਾ ਪਰਮੇਸ਼ੁਰ ਦੀ ਪ੍ਰਾਪਤੀ ਹੋਣੀ ਹੈ, ਇਹ ਅਪੂਰਵਤਾ ਹੈ। ਇਸੇ ਪ੍ਰਕਾਰ ਸਭ ਸੰਗਤ ਜੀ ਹਰ ਆਦਿ ਕਹਾਂਗੇ ਗਿਆਨ ਦੀ ਪ੍ਰਾਪਤੀ ਹੋਣੀ, ਹਰ ਆਦਿ ਇਸ ਪ੍ਰਕਾਰ ਖਬਰ ਜਿਹੜੇ ਹੋਣਗੇ
ਇਹ ਸਾਰੀਆਂ ਚੀਜ਼ਾਂ ਹੁੰਦੀਆਂ ਅਨੁਪਲਬਧੀ ਅਰਥਵਾਦ ਆਦਿਕ ਇਹ ਇਸ ਪ੍ਰਕਾਰ ਖੜ ਪ੍ਰਕਾਰ ਦਾ ਜਿਹੜਾ ਸਰਵਣ ਕਰਨਾ ਇਹ ਦੂਸਰਾ ਸਰਵਣ ਹੈ ਕਿਉਂ ਜਿਹਨਾਂ ਜਿਹਨਾਂ ਨੇ ਉਸਦਾ ਜਿਹਨਾਂ ਨੇ ਗਾਈ ਹੈ ਸੁਣੀ ਹੈ ਇਸ ਪ੍ਰਕਾਰ ਖੜ ਪਰ ਦੁਆਰਾ ਲਿੰਗਾਂ ਦੁਆਰਾ ਉਸ ਪਰਮੇਸ਼ੁਰ ਦਾ ਸਰਵਣ ਕਰਨਾ ਅਤੇ ਫਿਰ ਭੇਦਕੀਆਂ ਬਾਧਕ ਜੀਵਤੀਆਂ ਦੁਆਰਾ ਭੇਦਕੀਆਂ ਸਾਧਕ ਜੀਵਤੀਆਂ ਦੁਆਰਾ ਜਿਸ ਪ੍ਰਕਾਰ ਕਿਹਾ ਹੈ ਸਗਲ ਬਨਸਪਤ ਨੇ ਸੰਤ ਸਗਲ ਦੂਰ ਨੇ ਕੀਆ ਊਚ ਨੀਚ ਨੇ ਜੋਰ ਸਮਾਨੀ ਘੜ ਘੜ ਮਹਿਰ ਜੀਆ ਇਸ ਪ੍ਰਕਾਰ ਜਾਂ ਕੋ ਭੀਤਰ ਹੈ ਅੰਤਰ ਹੈ ਜੈਸੇ ਪਸ ਤੈਸੇ ਮੇਰਾ ਜੋ ਤੁਕੀਆ ਕੋ ਮਨ ਮੈਂ ਧਾਰਾ ਧੜਕਾਂ ਕੋ ਜੇ ਵੇਦ ਚਾਰਾ ਦੁਕੀਆ ਕਹੀ ਭਗਤੀ ਆਦਿਕ ਵਾਕਾਂ ਦੁਆਰਾ ਜਿਹੜਾ ਮਨਨ ਕਰਨਾ ਹੈ ਉਸਦਾ ਇਸ ਪ੍ਰਕਾਰ ਫਿਰ ਰੱਖੀਏ ਨਿਧਿਆਸਨ ਕਰਨਾ ਹੈ ਨਿਧਿਆਸਨ ਕਰਨਾ ਸਜਾਤੀ ਬੁੱਤੀ ਦਾ ਪ੍ਰਵਾਹ ਗਿਆਨ ਦੀ ਪ੍ਰਾਪਤੀ ਵਾਲੇ ਜਿਵੇਂ ਦਿੱਤੀਆਂ ਸਰ ਸੰਤੋਖ ਦਿਆ ਧਰਮ ਆਦਿਕ ਉਹਨਾਂ ਗੁਣਾਂ ਦੇ ਅੰਦਰ ਪ੍ਰਵਾਹ ਪੈ ਜਾਣਾ ਜਜਾਤੀ ਬੁੱਤੀਆਂ ਜਿਹੜੀਆਂ ਕਾਮ ਕ੍ਰੋਧ ਗਿਆਨ ਵਾਲੀਆਂ ਉਹ ਤਿਰਸਕਾਰ ਕਰਕੇ ਨਿਰਾਦਰੀ ਕਰ ਦੇਣੀ ਸਰੀਰ ਵੱਲ ਨੂੰ ਦਿੱਤੀ ਜਾਂਦੀ ਹੋਈ ਨੇ ਖਾਣ ਪੀਣ ਆਦਿਕਾਂ ਦੇ ਸੁਭਾਅ ਨੂੰ ਵੀ ਕਦੇ ਰੋਕ ਨਾ ਸਕਣਾ ਐਸਾ ਪ੍ਰਵਾਹ ਕਦੇ ਅੰਦਰ ਪੈ ਜਾਣਾ ਸਜਾਤੀ ਬੁੱਤੀ ਦਾ ਅਤੇ ਵਿਜਾਤੀ ਵਿੱਚ ਤਿਰਸਕਾਰ ਹੋ ਜਾਣਾ ਇਸ ਪ੍ਰਕਾਰ ਜਿਹੜਾ ਨਿਰਾਸਨ ਹੈ ਇਹਨਾਂ ਦੇ ਲੱਖਾਂ ਅਗਲੀਆਂ ਪੌੜੀਆਂ ਵਿੱਚ ਵੀ ਆਉਣਗੇ ਨਾਲੇ ਸਾਹ ਕਥਨ ਕਰਨਗੇ ਇਸ ਪ੍ਰਕਾਰ ਸਾਹ ਸੰਗਤੀ ਰੱਖੀਏ ਨਿਧਿਆਸਨ ਕਰੀਏ ਫਿਰ ਉਸ ਪਰਮੇਸ਼ੁਰ ਦਾ ਭਾਵ ਪ੍ਰਕਾਸ਼ ਗਿਆਨ ਦਾ ਹੁੰਦਾ ਹੈ ਦੁੱਖ ਪਰ ਹਰੋ ਸੁਖ ਘਰ ਲੈ ਜਾ ਫਲ ਕੀ ਪ੍ਰਾਪਤ ਹੁੰਦਾ ਕਹਿੰਦੇ ਭਾਈ ਦੁੱਖ ਪਰ ਹਰ ਦੁੱਖ ਜਿੰਨੇ ਜੰਮਣ ਮਰਦੇ ਸਾਰੇ ਪ੍ਰਹਰਣ ਹੋ ਜਾਂਦੇ ਹੈ ਨਾਸ਼ ਹੋ ਜਾਂਦੇ ਦੂਰ ਹੋ ਜਾਂਦੇ ਹੈ ਅਤੇ ਸੁੱਖ ਘਰ ਲੈ ਜਾਏ ਸੁੱਖ ਸਰੂਪ ਜੋ ਪਰਮੇਸ਼ੁਰ ਪਰਮਾਨੰਦ ਸਰੂਪ ਹੈ ਉਸਦੇ ਘਰ ਵਿੱਚ ਦਿੱਤੀ ਜਾ ਕੇ ਲੈ ਹੋ ਜਾਂਦੀ ਹੈ ਸੁੱਖ ਰੂਪ ਕਿਰਿਆ ਦਾ ਰੂਪ ਜੋ ਹੈ ਉਸ ਘਰ ਵਿੱਚ ਜਾ ਕੇ ਇਸਤਿਤ ਹੋ ਜਾਂਦਾ ਹੈ ਐਸਾ ਸਰੂਪ ਰੂਪੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਸੰਸਾਰ ਦੁੱਖ ਦੀ ਨਿਵਰਤੀ ਪਰਮਾਨੰਦ ਦੀ ਪ੍ਰਾਪਤੀ ਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ ਉਸ ਸੁੱਖ ਰੂਪੀ ਘਰ ਲਾ ਕੇ ਦਿੱਤੀ ਲੀਨ ਹੋ ਜਾਂਦੀ ਹੈ ਗੁਰਮੁਖ ਨਾਦੰ ਗੁਰਮੁਖ ਵੇਦੰ ਐਸੇ ਗੁਰਮੁਖ ਮਹਾਰਾਜ ਗਿਆਨ ਦੀ ਪ੍ਰਾਪਤੀ ਵਾਲੇ ਉਹ ਸਾਧਨ ਕੀ ਕਰਦੇ ਹੈ ਮਹਾਰਾਜ ਫਰਮਾਉਂਦੇ ਹਨ ਗੁਰਮੁਖ ਨਾਦੰ ਗੁਰਮੁਖ ਵੇਦੰ ਅਧਿਕਾਰੀ ਉਹ ਗੁਰਮੁਖ ਜਿਹੜੇ ਜਾਂਦਾ ਨਾਦ ਕੀਰਤਨ ਕਰਦੇ ਰਹਿੰਦੇ ਆ ਮਨ ਨੂੰ ਬਸ ਕਰਨ ਵਾਸਤੇ ਟਿਕਾਉਣ ਵਾਸਤੇ ਹਰ ਵਕਤ ਨਾਦ ਸ਼ਬਦਾਂ ਦਾ ਕੀਰਤਨ ਕਰਦੇ ਰਹਿੰਦੇ ਆ ਜਦੋਂ ਸ਼ਬਦ ਕੀਰਤਨ ਕਰਨ ਵਾਲਾ ਮਨ ਥੱਕ ਜਾਵੇ ਉਦੋਂ ਗੁਰਮੁਖ ਵੇਦੰ ਗੁਰਮੁਖ ਵੇਦ ਵਿਚਾਰ ਕਰਦੇ ਰਹਿੰਦੇ ਸਰੂਪ ਦੇ ਨਿਰਣਾ ਕਰਦੇ ਰਹਿੰਦੇ ਗਿਆਨ ਦੀ ਗੁਰਮੁਖ ਰਹਿਆ ਸਮਾਈ ਜਦੋਂ ਵਿਚਾਰ ਕਰਨ ਵਾਲੋਂ ਵੀ ਸਚਿਤ ਹੋ ਜਾਣ ਉਸ ਵੇਲੇ ਗੁਰਮੁਖਾਂ ਦਾ ਮਨ ਨਿਰਭਕਲ ਸਮਾਧੀ ਵਿੱਚ ਸਮਾਇਆ ਰਹਿੰਦਾ ਹੈ ਇਹ ਤਿੰਨ ਹਾਲਤਾਂ 'ਚ ਹਰ ਵਕਤ ਮਨ ਨੂੰ ਉਹਨਾਂ ਨੇ ਵਸ ਕੀਤਾ ਗੁਰਮੁਖਾਂ ਨੇ ਕਹਿ ਸਰੂਪ ਗਾ ਗੀਤ ਗਾਇਆ ਕਹਿ ਸਰੂਪ ਲਾਇਆ ਜਾਂ ਸਰੂਪ ਦੇ ਧਿਆਨ 'ਚ ਲਾਈ ਰੱਖਣਾ ਜਾਂ ਉਸਦੇ ਗੁਣ ਗਾਉਂਦੇ ਰਹਿਣਾ ਇਸ ਪ੍ਰਕਾਰ ਗੁਰਮੁਖਾਂ ਨੇ ਆਪਣੇ ਮਨ ਨੂੰ ਵਸ ਕੀਤਾ ਹੈ ਗੁਰਮੁਖਾਂ ਦਾ ਮਨ ਉਸ ਪਰਮੇਸ਼ੁਰ ਸਮਾਇਆ ਰਹਿੰਦਾ ਹੈ ਹਰ ਵਕਤ ਮਿਲਿਆ ਰਹਿੰਦਾ ਹੈ ਇਸ ਪ੍ਰਕਾਰ ਗੁਰਮੁਖਾਂ ਦਾ ਅਭਿਆਸ ਹੈ ਹਰ ਵਕਤ ਗੁਰਮੁਖ ਜਾਂ ਕੀਰਤਨ ਕਰਦੇ ਆ ਜਾਂ ਵਿਚਾਰ ਕਰਦੇ ਆ ਜਾਂ ਦਿੱਤੀ ਜੋੜ ਕੇ ਵਾਹਿਗੁਰੂ ਦੇ ਸਮਾਏ ਰਹਿੰਦੇ ਆ ਸੋ ਐਸੇ ਗੁਰਮੁਖ ਨਾਦ ਗੁਰੂ ਸਾਹਿਬ ਦੇ ਮੁੱਖੋਂ ਜਦੋਂ ਨਾਦ ਸ਼ਬਦ ਸਿੱਖ ਨੂੰ ਸੁਣਨਾ ਕੀਤਾ ਤਾਂ ਗੁਰਮੁਖ ਅਧਿਕਾਰੀ ਨੇ ਦੇਵ ਨੂੰ ਵਿਚਾਰ ਕੀਤੀ ਉਸ ਦੀ ਫਿਰ ਮੁਖੀ ਗੁਰੂ ਜੋ ਬ੍ਰਹਮ ਹੈ ਉਹਦੇ 'ਚ ਸਿੱਖ ਦਾ ਮਨ ਸਮਾਈ ਸਮਾਇਆ ਰਹਿੰਦਾ ਅਭੇਦ ਹੋ ਜਾਂਦਾ ਇਸ ਪ੍ਰਕਾਰ ਏਕਤਾ ਪਾ ਲੈਂਦੇ ਹਨ ਪਹਿਲਾ ਗੁਰਮੁਖ ਗੁਰੂ ਸਾਹਿਬ ਮੁਖੀ ਹਨ ਅਤੇ ਦੂਸਰਾ ਗੁਰਮੁਖ ਅਧਿਕਾਰੀ ਦਾ ਨਾਮ ਹੈ ਤੀਜਾ ਗੁਰਮੁਖ ਪਰਮੇਸ਼ੁਰ ਦਾ ਨਾਮ ਹੈ ਗੁਰੂ ਸਾਹਿਬ ਦੇ ਮੁੱਖੋਂ ਜਦੋਂ ਨਾਦ ਸ਼ਬਦ ਸੁਣਿਆ ਅਤੇ ਗੁਰਮੁਖ ਨੇ ਉਸਦੀ ਵੇਦ ਵਿਚਾਰ ਕੀਤੀ ਅਧਿਕਾਰੀ ਨੇ ਫਿਰ ਮੁਖੀ ਗੁਰੂ ਪਰਮੇਸ਼ੁਰ ਵਿੱਚ ਸਮਾਇਆ ਰਹਿੰਦਾ ਭੇਦ ਹੋ ਜਾਂਦਾ ਹੈ ਗੁਰ ਈਸ਼ਵਰ ਗੁਰ ਗੋਰਖ ਬਰਮਾ ਗੁਰ ਈਸ਼ਵਰ ਸ਼ਿਵ ਜੀ ਕਰਕੇ ਵੀ ਪੂਜਨੀਕ ਹੈ ਸਤਿਗੁਰੂ ਜੀ ਅਤੇ ਗੋਰਖ ਵਿਸ਼ਨੂੰ ਜੀ ਕਰਕੇ ਵੀ ਪੂਜਨੀਕ ਹਨ ਸਤਿਗੁਰੂ ਜੀ ਅਤੇ ਬ੍ਰਹਮਾ ਕਰਕੇ ਵੀ ਗੁਰੂ ਪੂਜਨੀਕ ਹਨ ਪਾਰਵਤੀ ਮਾਈ ਮਾਈ ਕਰਕੇ ਵੀ ਉਹ ਪੂਜਣੇ ਯੋਗ ਹੈ ਮਾਇਆ ਲਕਸ਼ਮੀ ਕਰਕੇ ਵੀ ਉਹ ਗੁਰੂ ਪੂਜਣੇ ਯੋਗ ਹੈ ਇਹ ਸੁਰਾਖੀ ਕਰਕੇ ਵੀ ਗੁਰੂ ਪੂਜਣੇ ਯੋਗ ਹੋਣਗੇ ਉਹ ਸਾਰਿਆਂ ਦੇ ਪੂਜਣੇ ਯੋਗ ਸਤਿਗੁਰੂ ਹੈ ਫਿਰ ਸਤਿਗੁਰੂ ਮਹਾਰਾਜ ਸਾਹਿਬ ਹੋਰ ਲੱਖਣ ਕਹੋ ਜੀ ਤਾਂ ਕਹਿੰਦੇ ਹਨ ਗੁਰ ਗੁਰ ਈਸ਼ਵਰ ਗੁਰ ਗੋਰਖ ਬਰਮਾ ਗੁਰ ਗੁਰੂ ਸਾਹਿਬ ਜੀ ਈਸ਼ਵਰ ਸ਼ਿਵ ਜੀ ਵੀ ਨਹੀਂ ਆਈ ਹੈ ਸਿੱਖਾਂ ਇਹ ਵਿਕਾਰ ਨਾਸ਼ ਕਰਨ ਵਾਸਤੇ ਜਿਵੇਂ ਸ਼ਿਵ ਜੀ ਸਿੱਖ ਨੂੰ ਸੰਭਾਲਦਾ ਹੈ ਇਸ ਪ੍ਰਕਾਰ ਸਿੱਖਾਂ ਦੇ ਵਿਕਾਰ ਨਾਸ਼ ਕਰਦੇ ਹਨ ਗੁਰੂ ਸਾਹਿਬ ਇਹ ਸ਼ਿਵਾਂ ਦੀ ਨਿਆਈ ਹਨ ਗੁਰ ਗੋਰਖ ਬਰਮਾ ਗੁਰ ਅਤੇ ਫਿਰ ਗੁਰੂ ਸਾਹਿਬ ਬਹੁਤ ਪ੍ਰਸਿੱਧ ਰੱਖਿਆ ਕਰਨ ਵਾਲਾ ਜੋ ਵਿਸ਼ਨੂੰ ਭਗਵਾਨ ਦਾ ਗੋਰਖ ਸ਼ਬਦ ਦਾ ਸਮਝਣਾ ਵਿਸ਼ਨੂੰ ਜੀ ਜਿਵੇਂ ਪਾਲਣਾ ਕਰਦੇ ਹੈ ਐਂ ਗਿਆਨ ਦੀ ਪਾਲਣਾ ਸਿੱਖ ਦੇ ਮਹਾਰਾਜ ਸਾਹਿਬ ਕਰਦੇ ਹਨ ਬਰਮਾ ਗੁਰ ਅਤੇ ਬ੍ਰਹਮਾ ਜੀ ਜਿਵੇਂ ਉਤਪੱਤੀ ਕਰਦਾ ਹੈ
ਕਿਉਂ ਵਿਰਾਗ ਆਦਿ ਗੁਣਾਂ ਨੂੰ ਮਹਾਰਾਜ ਸਾਹਿਬ ਸਿੱਖ ਦੇ ਅੰਦਰ ਪੈਦਾ ਕਰਦੇ ਹਨ। ਪਾਰਵਤੀ ਮਾਈ ਪਾਰਵਤੀ ਜਿਸ ਪ੍ਰਕਾਰ ਨਿਸ਼ਚੇ ਤੇ ਅਡੋਲ ਸੀ, ਜਿਸ ਵੇਲੇ ਪਾਰਵਤੀ ਪਹਿਲੇ ਜਨਮ ਤੇ ਸਤੀ ਸੀ, ਇਸ ਹਿਮਾਲੇ ਦੇ ਘਰ ਵਿੱਚ ਜਾ ਕੇ ਜਨਮ ਧਾਰਿਆ। ਇਹਦੀ ਮਾਤਾ ਦਾ ਮੈਨਾਵੰਤੀ ਨਾਂ ਸੀ। ਇਹਨਾਂ ਦੇ ਘਰ ਜਨਮ ਕੇ ਤਪ ਕਰਨ ਲੱਗੀ ਤੇ ਸ਼ਿਵ ਜੀ ਨੂੰ ਮੈਂ ਵਰਨਾ ਤਪ ਕਰਦੀ ਦੀ ਪ੍ਰੀਖਿਆ ਕਰਨ ਵਾਸਤੇ ਨਾਰਦ ਮੁਨੀ ਆਇਆ। ਰਮਾਇਣ ਵਿੱਚ ਪ੍ਰਸੰਗ ਆਉਂਦਾ, ਨਾਰਦ ਮੁਨੀ ਨੇ ਆ ਕੇ ਕਿਹਾ, ਕਿਸੇ ਪਾਰਵਤੀ ਵਿਸ਼ਨੂੰ ਭਗਵਾਨ ਨੂੰ ਵਰ ਲੈ, ਤੂੰ ਸ਼ਿਵ ਜੀ ਦਾ ਸਹੁ ਮਲੀ ਰੱਖਦਾ, ਪਤਾ ਨਹੀਂ ਉਹ ਮਾਲਾ ਪਹਿਨਦਾ ਪਹਿਣ ਤੇ ਕੀ ਕਰਨਾ, ਧੱਲ ਭਟੂਰਾ ਖਾ ਲੈਣਾ, ਉਹਦਾ ਸੁਭਾਅ ਹੈ। ਪਾਰਵਤੀ ਨੇ ਆਪਦਾ ਨਿਸ਼ਚਾ ਦੱਸਿਆ ਸੀ, ਰਮਾਇਣ ਚ ਕਿਤਾ ਆਉਂਦੀਆਂ, ਜਨਮ ਜਨਮ ਕੀ ਰਗੜ ਹਮਾਰੀ, ਜਦੋਂ ਸੰਭ ਨਚ ਰਹੋ ਕੁਮਾਰੀ। ਕਹਿੰਦੀ ਮੇਰੀ ਜਨਮਾਂ ਜਨਮਾਂ ਦੀ ਸ਼ਿਵ ਜੀ ਦੀ ਭਗਤੀਆਂ ਰਗੜ ਲੱਗੀ ਹੋਈ ਹੈ, ਜੇ ਵਰੂੰਗੀ ਤਾਂ ਮੈਂ ਸ਼ਿਵ ਜੀ ਨੂੰ ਵਰੂੰ, ਨਹੀਂ ਤਾਂ ਕੁਮਾਰੀ ਰਹੂੰਗੀ। ਇਹ ਇੱਕ ਲਿਖਾ ਸੀ। ਇਹ ਜਿਵੇਂ ਪਾਰਵਤੀ ਦਾ ਨਿਸ਼ਚਾ ਸੀ ਸ਼ਿਵਾਂ ਦੇ ਨਾਲ ਸ਼ਾਦੀ ਕਰਾਉਣ ਦਾ, ਇਸ ਪ੍ਰਕਾਰ ਸਾਹਿਬ ਸਿੰਘ ਜੀ ਗੁਰੂ ਮਹਾਰਾਜ ਸਾਹਿਬ ਜੀ ਨਿਸ਼ਚਾ ਦਿੰਦੇ ਸਿੱਖ ਦੇ ਤਾਈ, ਤੇ ਵਾਹਿਗੁਰੂ ਦੇ ਮਿਲਣ ਤੋਂ ਬਗੈਰ ਹੋਰ ਕਿਸੇ ਪਾਸੇ ਦਾ ਨਿਸ਼ਚਾ ਨਹੀਂ ਰੱਖਣਾ। ਕਿਉਂ ਗੁਰੂ ਸਾਹਿਬ ਜੀ ਪਾਰਵਤੀ ਦੀ ਨਿਆਈ ਹਨ। ਮਾਇਆ ਜਿਹੜੀ ਹੈ ਲਕਸ਼ਮੀ, ਇਹ ਪਦਾਰਥ ਦਿੰਦੀ ਹੈ ਲੋਕਾਂ ਦੇ ਤਾਈ, ਕਿਉਂ ਮਹਾਰਾਜ ਧਰਮ ਸਕਾਮ ਉਸ ਪਦਾਰਥ ਬਸਦੇ, ਮਾਇਆ ਦੀ ਨਿਆਈ ਹਨ ਜੋ ਲਕਸ਼ਮੀ ਦੀ ਨਿਆਈ। ਇਹ ਸ੍ਰਸ਼ਟੀ ਜਿਹੜੀ ਵਿਦਿਆ ਦਾਤੀ ਹੈ, ਵਰਾਂ ਦੀ ਦਾਤੀ ਹੈ, ਗੁਰੂ ਸਾਹਿਬ ਬ੍ਰਹਮ ਵਿਦਿਆ ਦੇ ਦਾਤ ਦੇਣ ਵਾਲੇ ਹੈ, ਇਸ ਕਰਕੇ ਸ੍ਰਸ਼ਟੀ ਦੀ ਨਿਆਈ ਵੀ ਹਨ। ਇਹ ਗੌਣੀ ਅਰਥ ਹੋਣਗੇ, ਇਹ ਗੁਣ ਵਿੱਚੋਂ ਲੈ ਕਰਕੇ ਅਰਥ ਕੀਤੇ ਹਨ। ਉਹਨੇ ਗੁਰੂ ਸਾਹਿਬ ਬ੍ਰਹਮਾ ਦੇ, ਵਿਸ਼ਨੂੰ ਦੇ, ਸ਼ਿਵ ਜੀ ਦੇ, ਸਾਰੀਆਂ ਸ਼ਕਤੀਆਂ ਦੇ ਆਪ ਗੁਰੂ ਪਰਮੇਸ਼ਰ ਹੈ। ਜੇ ਹੋ ਜਾਣਾ ਆਖਾ ਨਾਹੀਂ, ਉਹ ਸਿੰਘ ਨੂੰ ਆਪਣੇ ਸਿੱਧ ਸਰੂਪ ਕਰਕੇ ਜਾਣਦੇ ਹਾਂ, ਤੇ ਅਧਿਕਾਰੀ ਕਸਮ ਨਹੀਂ ਕਰਦੇ ਹਾਂ, ਦੇਖਦੇ ਤਾਈਂ ਕਥਨ ਨਾ ਜਾਈ, ਕਸਮ ਕਿਉਂ ਨਹੀਂ ਕਰਦੇ? ਕਹਿੰਦੇ ਭਾਈ ਕਸਮ ਕਰਕੇ ਸੰਤੀ ਬਿਰਤੀ ਕਰਕੇ ਉਸਦਾ ਕਿਹਾ ਨਹੀਂ ਜਾ ਸਕਦਾ। ਸੰਤੀ ਬਿਰਤੀ ਕਰਕੇ ਕਿਸੇ ਪ੍ਰਕਾਰ ਕਲਾਮੀ ਯੋਜਨਾ ਜੋੜ ਕਰਕੇ, ਜਿਸ ਪ੍ਰਕਾਰ ਕਿਸੇ ਪਦ ਦੇ ਅਰਥ ਕਰਕੇ ਸਮਝਿਆ ਜਾਵੇ, ਜਿਹੜਾ ਉਹ ਸੰਤੀ ਬਿਰਤੀ ਕਰਕੇ ਸਰਕਾਰ ਸੁਣਦਾ ਹੈ, ਇਹ ਲੱਖਾਂ ਬਿਰਤੀ ਦੁਆਰਾ ਬ੍ਰਹਮ ਦਾ ਲੱਖਣ ਹੁੰਦਾ ਹੈ। ਸੰਤੀ ਬਿਰਤੀ ਕਰਕੇ ਕਿਸੇ ਪ੍ਰਕਾਰ ਕਸਮ ਕਰਕੇ ਕਿਹਾ ਨਹੀਂ ਜਾਂਦਾ। ਗੁਰਾ ਇੱਕ ਦੇਹ ਬੁਝਾਈ, ਗੁਰੂ ਸਾਹਿਬ ਜੀ ਕੋਈ ਲੱਖਾਂ ਬਿਰਤੀ ਦੁਆਰਾ ਉਸ ਪਰਮੇਸ਼ਰ ਦਾ ਜਾਣਨਾ, ਅਖੰਡ ਕੇ ਗੁਣ ਜਿਹੜੀ ਦੇਹ ਹੈ ਉਹ ਕਿਰਪਾ ਕਰਕੇ ਬੁਝਾਤੀ ਹੈ, ਸਮਝਾਤੀ ਹੈ ਸਿੱਖਿਆ ਦੁਆਰਾ। ਸਭਨਾ ਜੀਆਂ ਕਾ ਇੱਕ ਦਾਤਾ, ਦੱਸਿਆ ਸਰਗਨ ਕਿਸੇ ਸਿੱਖ ਸਾਰਿਆਂ ਦੀਆਂ ਦਾ ਇੱਕ ਜੋ ਦਾਤਾ ਹੈ, ਉਹ ਤੂੰ ਤੇਰਾ ਰੂਪ ਹੈ, ਮੈਂ ਵਿਸਰ ਨਾ ਜਾ, ਮੇਰਾ ਆਪਣਾ ਆਤਮਾ ਰੂਪ ਹੈ। ਸਾਹਿਬ ਕਹਿੰਦੇ ਹਨ ਮਾੜਾ ਉਹ ਕਦੇ ਭੁੱਲ ਜਾਂਦਾ, ਕਹਿੰਦੇ ਆਪਣਾ ਆਪ ਨਹੀਂ, ਕਦੇ ਭਾਈ ਭੁੱਲ ਜਾਂਦਾ, ਉਹ ਕਦੇ ਵਿਸਰਨ ਵਾਲਾ ਸਰੂਪ ਨਹੀਂ। ਇਹੋ ਜਿਹਾ ਸਰੂਪ ਹੈ ਸਿੱਖ, ਕਦੇ ਵਿਸਰਨ ਵਾਲਾ ਨਹੀਂ, ਐਸਾ ਸਰੂਪ ਹੈ ਪਰਮੇਸ਼ਰ ਦਾ, ਕਦੇ ਸਾਨੂੰ ਆਪਣਾ ਆਪ ਭੁੱਲ ਨਹੀਂ ਜਾਂਦਾ। ਅਰਥ ਤੁਕਾਂ ਦੇ ਇਹੋ ਹੀ ਹਨ। ਉਹਨੇ ਇਸ ਪ੍ਰਕਾਰ ਨਾਨਕ ਗਾਵੀਆ ਗੁਣੀ ਨਿਵਾਰ, ਉਹਨਾਂ ਦੇ ਖਜ਼ਾਨੇ ਗੁਰੂ ਸਾਹਿਬ ਗਾਉਂਦੇ ਆ, ਉਹਨਾਂ ਗੁਰੂ ਸਾਹਿਬ ਦੇ ਗਾਉਂਦਿਆਂ ਤੋਂ ਸੁਣੀਏ, ਮਨਨ ਕਰੀਏ, ਨਿਧਿਆਸਨ ਕਰੀਏ, ਫਿਰ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਅਤੇ ਗੁਰੂ ਸਾਹਿਬ ਇਉਂ ਕਹਿੰਦੇ, ਥਾਪਿਆ ਨਾ ਜਾ ਕੀਤਾ ਨਾ ਹੋਏ, ਉਹ ਸਰੂਪ ਕਿਸੇ ਧਿਆਨ ਦਾ ਵਿਸ਼ਾ ਥਾਪਿਆ ਨਹੀਂ ਜਾਂਦਾ, ਕਿਸੇ ਪ੍ਰਕਾਰ ਸਾਧਨ ਕਰਕੇ ਸਿੱਧ ਨਹੀਂ ਹੋ ਸਕਦਾ, ਆਪਣਾ ਆਪ ਰੂਪ ਨਹੀਂ ਸੋ ਹੈ। ਜਿਹਨਾਂ ਜਿਹਨਾਂ ਨੂੰ ਗੁਰਾਂ ਦੁਆਰਾ ਉਸਦਾ ਸਰਵਣ ਮਨ ਨਿਧਿਆਸਨ ਕਰਨ ਲਈ ਸੇਵਨ ਕੀਤਾ, ਉਹਨਾਂ ਨੂੰ ਉਸਦੇ ਮਾਣ ਗਿਆਨ ਨੂੰ ਪਾਇਆ ਹੈ, ਅਤੇ ਗੁਰਾਂ ਨਾਲ ਮਿਲ ਕਰਕੇ ਹੀ ਸਾਰੇ ਦੁੱਖਾਂ ਦੀ ਨਿਵਰਤੀ ਹੁੰਦੀ, ਸੁੱਖ ਦੀ ਪ੍ਰਾਪਤੀ ਹੈ। ਗੁਰੂ ਸਾਹਿਬ ਜੀ ਦੇ ਮੁੱਖ ਦੁਆਰਾ ਜਿਹੜਾ ਵਚਨ ਨਿਕਲਣਾ ਹੈ, ਇਹੋ ਹੀ ਸ਼ਬਦ ਹੈ ਜਿਸ ਨੂੰ ਭਾਰੀ ਨੂੰ ਵਿਚਾਰਿਆ, ਉਹ ਮੁਖੀ ਪਰਮੇਸ਼ਰ 'ਚ ਮਿਲਿਆ ਰਹਿੰਦਾ ਹੈ। ਗੁਰੂ ਮਹਾਰਾਜ ਸਾਹਿਬ ਕਿੰਨਾ ਦੇਵਤਿਆਂ ਦੀ ਨਿਆਈ, ਗੁਣਾਂ ਦੇ ਸਹਿਤ ਹਨਗੇ, ਸ਼ਕਤੀਆਂ ਦੀ ਨਿਆਈ, ਜਿਸ ਨੂੰ ਉਸ ਆਪਣੇ ਸਰੂਪ ਨੂੰ ਜਾਣਿਆ ਕਸਮ ਨਹੀਂ ਕਰਦੇ, ਕਸਮ ਕਰਕੇ ਕਿਹਾ ਨਹੀਂ ਜਾਂਦਾ। ਇਹ ਗੁਰਾਂ ਨੇ ਸਾਨੂੰ ਸਿੱਖਿਆ ਬੁਝਾਤੀ ਹੈ, ਇਹ ਸਾਰਿਆਂ ਜੀ ਨੇ ਇੱਕੋ ਰਿਆਇਤ ਰੂਪ ਪਰਮੇਸ਼ਰ ਦਾਤਾ ਹੈ, ਉਹ ਕਦੇ ਭੁੱਲ ਨਾ ਜਾਵੇ ਸਾਨੂੰ। ਤੀਰਥ ਨਾਵਾ ਜੇ ਕੁਛ ਭਾਵਾ, ਤੇ ਨਾਲ ਤੀਰਥਾਂ ਤੇ ਇਸ਼ਨਾਨ ਕਰਾ ਲਿਆਈਏ। ਕਹਿਣ ਲੱਗੇ ਚਲੋ ਸੱਚੇ ਪਾਤਸ਼ਾਹ ਸਾਨੂੰ ਤੀਰਥਾਂ ਤੇ ਇਸ਼ਨਾਨ ਪਾਨ ਕਰਾ ਲਿਆਈਏ, ਮਾਨ ਸਰੋਵਰ ਤੇ ਲੈ ਚੱਲੀਏ, ਹੋਰ ਤੀਰਥਾਂ ਤੇ ਯਾਤਰਾ ਕਰਾ ਲਿਆਈਏ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਸਿੱਧੋ ਤੀਰਥ ਲਾਵਾ ਜੇ ਕੁਛ ਭਾਵਾ, ਸਤਿਗੁਰਾਂ ਨੂੰ ਖੱਪਰ ਇੱਕ ਨਾਸ਼ਨ ਦੇ ਕਰਕੇ ਲਓ, ਮਾਰੋ ਸਰੋਵਰ ਵੱਲ ਵੇਖੋ, ਪਾਣੀ ਲਿਆਓ। ਤਾਂ ਮਾਰੋ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਖੱਪਰ ਦਾ ਨਾਸ ਵੀ ਪਾਣੀ ਭਰ ਲਿਆ, ਉਹਨਾਂ ਨੂੰ ਚੱਲ ਬਾਬਾ ਆਇਆ ਪਾਣੀ, ਜਿੱਥੇ ਰਤਨ ਜਵਾਹਰ ਲਾਲਾ, ਉਸ ਵਕਤ ਫਿਰ ਆਇਆ ਗੁਰਨਾਸ ਜੀ ਪਾਣੀ ਫੌਰ ਨਹੀਂ ਉਸਾਲਾ, ਸਤਿਗੁਰ ਅਗਨਾਗਾਦ ਉਹ ਕਹਿੰਦੇ ਚੱਲੇ ਗੁਰੂ ਕੀ ਚੱਲ ਹੈ, ਸਤਿਗੁਰੂ ਜੀ ਸਿੰਘ ਨਹੀਂ ਕੀਤੇ ਆਪਣਾ ਬਰਨ ਵਾਲਾ, ਕੱਲ ਵੀ ਨਾਨਕ ਨਾਮ ਸੁਖਾਲਾ। ਇਹ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨੇ ਵਾਲਾ, ਜੋ ਵੀ ਕਿਵੇਂ ਬਣਿਆ,
ਇੱਛਾ ਕਰਕੇ ਮਹਾਰਾਜ ਜੀ ਨੂੰ ਕਹਿੰਦੇ ਹਨ ਤੀਰਥ ਲਹਾਵਾ ਜੇ ਤੁਸ ਭਾਵਾ ਸਿੱਧੇ ਮਹਾਰਾਜ ਕਹਿੰਦੇ ਤੀਰਥਾਂ ਭਾਈ ਤਾਂ ਨਹਾਉਣ ਜਾਈਏ ਜੇ ਤੁਸ ਪ੍ਰਵੇਸ਼ ਨੂੰ ਪਾਈਏ ਲਿਣ ਧਾਣੇ ਕੇ ਨਹਾਏ ਕਰੀ ਜੇ ਮਹਾਰਾਜ ਨੂੰ ਭਾਈਆ ਹੀ ਨਹੀਂ ਤਾਂ ਕਿਸ ਪ੍ਰਕਾਰ ਨਹਾ ਕੇ ਕੀ ਕਰੇ ਕੀ ਲਾਭ ਪ੍ਰਾਪਤ ਹੋਵੇਗਾ ਕੁੱਝ ਨਹੀਂ ਪ੍ਰਾਪਤ ਹੋਵੇਗਾ ਜੇਤੀ ਸਿਰਫ ਉਕਾਈ ਵੇਖਾ ਸੱਚੇ ਪਾਤਸ਼ਾਹ ਕੋਈ ਨਾ ਕੋਈ ਕਰਮ ਕਰਨੇ ਕਰਕੇ ਲਾਭ ਤਾਂ ਪ੍ਰਾਪਤ ਹੁੰਦਾ ਹੀ ਹੋਊ ਨਾ ਮਹਾਰਾਜ ਕਹਿੰਦੇ ਜਿੰਨੀ ਸਾਰੀ ਸ੍ਰਿਸ਼ਟੀ ਪੈਦਾ ਹੋਈ ਵੇਖਦੇ ਹੋ ਇਹਨ ਕਰਮ ਕੇ ਮਿਲੈ ਲਈ ਆਪਣੇ ਕਰਮਾਂ ਕਰਿਆ ਤੋਂ ਬਗੈਰ ਤੇ ਪਰਮੇਸ਼ਰ ਦੀ ਕਿਰਪਾ ਤੋਂ ਬਗੈਰ ਕੀ ਕਿਸੇ ਨੂੰ ਮਿਲਿਆ ਤੇ ਕੀ ਕਿਸੇ ਨੂੰ ਲਿਆ ਜੋ ਮਿਲ ਵੀ ਗਿਆ ਹੈ ਇਹ ਕਰਮ ਦੇਵਤਾ ਤੇ ਲਕਸ਼ਮੀ ਦੀ ਸਾਖੀ ਹੈ ਕਰਮ ਦੇਵਤਾ ਤੇ ਲਕਸ਼ਮੀ ਦਾ ਫਿਰ ਕੀ ਸੰਵਾਦ ਹੋ ਗਿਆ ਲਕਸ਼ਮੀ ਕਹਿਣ ਲੱਗੀ ਕਿ ਮੈਂ ਵੱਡੀ ਹਾਂ ਕਰਮ ਦੇਵਤਾ ਨੇ ਕਿਹਾ ਕਰਮਾਂ ਤੋਂ ਬਿਨਾਂ ਤੂੰ ਕੁੱਝ ਨਹੀਂ ਦੇਖ ਸਕਦੀ ਉਸ ਵਕਤ ਸਾਧ ਸਿੰਘ ਜੀ ਲਕਸ਼ਮੀ ਨੇ ਇੱਕ ਗਰੀਬ ਆਦਮੀ ਲੱਕੜ ਹਾਰੇ ਦੇ ਤਾਈ ਧੰਨ ਦਿੱਤਾ ਥੈਲੀਆਂ ਦਿੱਤੀਆਂ ਉਹ ਥੈਲੀਆਂ ਲੈ ਕੇ ਘਰ ਆਇਆ ਜਿਸ ਵੇਲੇ ਘਰ ਆਇਆ ਤੇ ਘਰ ਕੋਈ ਹੈ ਨਹੀਂ ਸੀ ਉਸ ਨੂੰ ਥੈਲੀ ਜਿਹੜੀ ਆ ਆਪਣੇ ਘਰ ਵਿੱਚ ਮਾਰੀ ਤੇ ਗਾਂਢੀਆਂ ਨੂੰ ਖੜਕਾ ਸੁਣ ਗਿਆ ਘਰ ਵਾਲੀ ਸੱਜਣ ਗਿਆ ਗਾਂਢੀ ਉਹ ਥੈਲੀ ਚੱਕ ਕੇ ਮੋਹਰਾਂ ਦੀ ਲੈ ਗਈ ਫਿਰ ਗਰੀਬ ਉਸੇ ਤਰ੍ਹਾਂ ਦੁਖੀ ਹੋਇਆ ਫਿਰ ਲਕਸ਼ਮੀ ਨੂੰ ਦੂਸਰੇ ਦਿਨ ਹਾਰ ਦਿੱਤਾ ਉਹ ਹਾਰ ਲੈ ਕੇ ਚੱਲਿਆ ਤੇ ਰਸਤੇ ਦੇ ਵਿੱਚ ਉਸ ਵੇਲੇ ਸਾਹਿਬ ਸਿੰਘ ਜੀ ਉਹ ਪਾਣੀ ਪੀਣ ਲੱਗਾ ਤੇ ਹਾਰ ਜਿਹੜਾ ਸੀ ਇਹ ਰੱਖ ਲਿਆ ਇਹਨੇ ਸੱਪ ਜਾਣ ਕੇ ਹਾਰ ਨੂੰ ਚੱਕ ਕੇ ਲੈ ਕੇ ਆਪਣੇ ਆਲਣੇ 'ਚ ਰੱਖ ਲਿਆ ਫਿਰ ਤੀਜੇ ਦਿਨ ਇਸ ਪ੍ਰਕਾਰ ਲਕਸ਼ਮੀ ਨੇ ਕਿਹਾ ਇਹ ਕਰਮੇ ਤਾਂ ਤੂੰ ਕੁਝ ਦੇ ਇਸ ਨੂੰ ਉਸ ਵੇਲੇ ਲਕਸ਼ਮੀ ਨੇ ਦੋ ਲਾਲ ਦਿੱਤੇ ਉਹ ਲਾਲ ਲੈ ਕੇ ਜਦੋਂ ਪਾਣੀ ਪੀਣ ਲੱਗਾ ਇਹਦੀ ਜੇਬ 'ਚੋਂ ਡਿੱਗਦੇ ਮੱਛੀ ਨਹੀਂ ਨਿਕਲ ਲਏ ਇਸ ਪ੍ਰਕਾਰ ਉਹ ਗਰੀਬ ਦਾ ਗਰੀਬ ਰਿਹਾ ਤਿੰਨ ਵਾਰੀ ਲਕਸ਼ਮੀ ਨੇ ਹਾਰ ਮੰਨੀ ਫਿਰ ਕਰਮ ਦੇਵਤਾ ਨੂੰ ਕਹਿੰਦੀ ਕਿ ਤੂੰ ਕੁਝ ਦੇ ਕਰਮ ਦੇਵਤਾ ਨੂੰ ਉਸ ਵੇਲੇ ਦੋ ਪੈਸੇ ਦਿੱਤੇ ਇਹ ਦੋ ਪੈਸੇ ਲੈ ਕੇ ਜਦੋਂ ਆਇਆ ਤੇ ਉਸ ਵਕਤ ਇਹਨੂੰ ਕਿਹਾ ਵੀ ਚੰਗਾ ਮੱਛੀ ਲੈ ਲਾਂਗੇ ਜਦੋਂ ਮੱਛੀ ਜਾ ਕੇ ਖਰੀਦੀ ਉਹ ਮੱਛੀ ਨੂੰ ਜਾ ਕੇ ਪੀ ਰਿਹਾ ਤੇ ਦੋ ਲਾਲ ਮੱਛੀ ਦੇ ਕੇ ਨਿਕਲ ਆਏ ਇਹ ਕਹਿਣ ਲੱਗਾ ਲੱਭਿਆ ਇਹ ਸੁਣ ਕਰਕੇ ਗੁਆਂਢ ਨੂੰ ਕਿਹਾ ਮੇਰਾ ਪਤਾ ਲੱਗ ਗਿਆ ਹੁਣ ਥੈਲੀ ਉੱਤੋਂ ਦੀ ਕੰਧੇ ਮਾਰੀ ਵੀ ਮੈਨੂੰ ਚੋਰ ਨਾ ਕਿਤੇ ਬਣਾ ਲਵੇ ਉਹ ਧਨ ਵੀ ਆ ਗਿਆ ਫਿਰ ਲੱਕੜਾਂ ਲੈਣ ਵਾਸਤੇ ਗਿਆ ਤੇ ਇਹਨੇ ਵਿਆਲਣੇ ਦੇ ਉੱਤੇ ਉਸੇ ਤਰ੍ਹਾਂ ਹਾਰ ਪਿਆ ਵੇਖਿਆ ਤੇ ਉਸ ਵੇਲੇ ਲਕਸ਼ਮੀ ਨੂੰ ਹਾਰ ਮੰਨੀ ਤੇ ਕਰਮ ਦੇਵਤਾ ਦੀ ਜਿੱਤ ਹੋਈ ਤੇ ਹਜ਼ੂਰ ਫਰਮਾਉਂਦੇ ਹਨ ਜਿਹਨ ਕਰਮ ਕੇ ਮਿਲੈ ਲਈ ਕਰਮਾਂ ਤੋਂ ਜੇ ਕਿਸੇ ਨੂੰ ਲੈ ਹੀ ਲਿਆ ਕੀ ਮੇਸਾ ਲਕਸ਼ਮੀ ਜਿਵੇਂ ਹੀਰੇ ਦੇ ਚੁੱਕੀ ਲਾਲ ਦੇ ਚੁੱਕੀ ਅਤੇ ਹਾਰ ਦੇ ਚੁੱਕੀ ਅਤੇ ਉਸੇ ਪ੍ਰਕਾਰ ਮੋਹਰਾਂ ਦੀ ਥੈਲੀ ਦੇ ਚੁੱਕੀ ਕੁਝ ਵੀ ਨਾ ਮਿਲਿਆ ਕਰਮਾਂ ਕਰਕੇ ਸਭ ਕੁਛ ਹਾਸਲ ਹੋ ਗਿਆ ਬਿਨਾਂ ਕਰਮਾਂ ਤੋਂ ਕਿਸੇ ਨੂੰ ਕੀ ਲਿਆ ਹੈ ਜੇ ਮਿਲਿਆ ਹੈ ਤਾਂ ਕਿਸੇ ਦੇ ਪਾਸ ਰਿਹਾ ਕੀ ਹੈ ਮਤ ਵਿੱਚ ਰਤਨ ਜਵਾਹਰ ਮਾਨਕ ਵਿੱਚ ਹੋਵੇ ਤਾਂ ਹੀ ਰਤਨ ਜਵਾਹਰ ਆਦਿਕ ਜਿਹੜੇ ਕੰਮ ਆਉਂਦੇ ਹੈ ਜਿਸ ਪ੍ਰਕਾਰ ਕੋਈ ਲੱਕੜਹਾਰਾ ਸੀ ਉਹ ਬਹੁਤ ਗਰੀਬ ਸੀ ਪਾਲਕੀ ਨੂੰ ਕਹੇ ਸ਼ਿਵ ਜੀ ਇਹਨੂੰ ਕੁਛ ਦੇ ਬਖਸ਼ ਗਰੀਬ ਹੈ ਇਹ ਲੱਕੜਾ ਚੁੱਕੀ ਜਾਂਦਾ ਹੈ ਸ਼ਿਵ ਜੀ ਕਹਿੰਦਾ ਚੰਗਾ ਮੈਂ ਬਖਸ਼ੀ ਕਰਕੇ ਮੋਤੀ ਖੜਾ ਕੇ ਉਹਦੇ ਕਮੀਲ ਵਿੱਚ ਜਿਸ ਵੇਲੇ ਮੋਤੀ ਖੜਾ ਦਿੱਤੇ ਇਹਨੂੰ ਫਿਰਨਾ ਫਿਰਿਆ ਵੀ ਸੂਰਮੇ ਕਿਵੇਂ ਤੁਰ ਜਾਂਦੇ ਅੱਖਾਂ ਮੀਚ ਕੇ ਤੁਰਿਆ ਰਸਤੇ ਵਿੱਚ ਰੋਡ 'ਤੇ ਠਿਕਰੀਆਂ ਕਹਿੰਦੇ ਬੜੇ ਵੱਜਦੇ ਆ ਕਬੀਰ ਸਾਹਿਬ ਨੇ ਕਿਹਾ ਕਬੀਰ ਮਾਰਗ ਮੋਤੀ ਦਿਖੇ ਅੰਧਾ ਨਿਖਿਓ ਆਏ ਜੋਤ ਬਿਨਾਂ ਜਾਏ ਦੀਸਤੀ ਜਗ ਤੋਂ ਲੰਘੇ ਜਾਏ ਉਹ ਅੱਖਾਂ ਮੀਚ ਕੇ ਲੰਘਿਆ ਮੋਤੀਆਂ ਵਾਲੀ ਧਰਤੀ ਕਿਉਂ ਪਰਮੇਸ਼ੁਰ ਦੀ ਬਖਸ਼ੀ ਤੋਂ ਬਿਨਾਂ ਕਿਸੇ ਨੂੰ ਕੀ ਮਿਲ ਸਕਦਾ ਹੈ ਇਹ ਬੁੱਧੀ ਹੋਵੇ ਕੁਝ ਅੰਦਰ ਤਾਂ ਹੀ ਰਤਨਾਂ ਦੀ ਪਰਖ ਹੁੰਦੀ ਹੈ ਤਾਂ ਹੀ ਗਹਿਰਾ ਤਾਂ ਹੀ ਪਰਖ ਹੁੰਦੀ ਹੈ ਮਾਨਸਾ ਦੀ ਹੀਰਿਆਂ ਦੀ ਪਰਖ ਹੁੰਦੀ ਹੈ ਜੇ ਇੱਕ ਗੁਰਤੀ ਸਿੱਖ ਸੁਣੇ ਗੁਰੂ ਸਾਹਿਬ ਦੀ ਇੱਕ ਸਿੱਧੇ ਸਿੱਖਿਆ ਸੁਣ ਲਵੇ ਤਾਂ ਹੀ ਬੁੱਧੀ ਤੋਂ ਸਾਰੇ ਗੁਣ ਪ੍ਰਾਪਤ ਹੁੰਦੇ ਹਨ ਗੁਰਾ ਇੱਕ ਦੇਹ ਬੁਝਾਈ ਸਤਿਗੁਰਾਂ ਦਾ ਸਾਨੂੰ ਇੱਕ ਸਿੱਖਿਆ ਬੁਝਾਤੀ ਅਕਾਲ ਪੁਰਖ ਗੁਰੂ ਨੇ ਸਭਨਾ ਜੀਆਂ ਦਾ ਇੱਕ ਦਾਤਾ ਜੀਆਂ ਦਾ ਇੱਕ ਪਰਮੇਸ਼ੁਰ ਹੀ ਦਾਤਾ ਹੈ ਮੈਂ ਵਿਸਰ ਨਾ ਜਾਈ ਕਦੇ ਭੁੱਲ ਨਾ ਜਾਵੇ ਦੂਸਰਾ ਅਰਥ ਇਸਦਾ ਕੱਲ੍ਹ ਨੂੰ ਕਰਾਂਗੇ ਹੁਣ ਟਾਈਮ ਹੋ ਗਿਆ ਹੈ ਜਮ੍ਹਾਂ ਕਰਨੀ ਹੈ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਦਾ ਇੱਕ ਦਾਤਾ ਮੈਂ ਵਿਸਰ ਨਾ ਜਾਈ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਤੂੰ ਮੈਂ ਵਿਸਰਨਾ ਜਾਈ ਸਤਿਗੁਰੂ ਜੀ ਸਾਜੀ ਨਵਾ ਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ ਇਹ ਅੰਮ੍ਰਿਤ ਰੂਪ ਬਾਣੀ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੇ ਪਠਾਣ ਕਰਕੇ ਸ੍ਰੀ ਜਪਜੀ ਸਾਹਿਬ ਦੇ ਤਾਈ ਸਤਿਗੁਰਾਂ ਨੂੰ ਉਚਾਰਨ ਕੀਤਾ ਹੈ ਦਰਬਾਰੀ ਦਾਸ ਜੀ ਨੇ ਸਤਿਗੁਰਾਂ ਦਾ ਸੱਚਖੰਡ ਵਿੱਚ ਅਕਾਲ ਪੁਰਖ ਦੇ ਸਨਮੁਖ ਜਪਜੀ ਸਾਹਿਬ ਦਾ ਉਚਾਰਨਾ ਲਿਖਿਆ ਹੈ
ਅਤੇ ਤੀਜੀ ਉਠਾਣ ਕਾ ਮਿਹਰਬਾਨ ਜੀ ਨੇ ਲਿਖਿਆ ਕਿ ਜਗ ਤੋਂ ਉਧਾਰਨ ਕਾਰਨ ਤੇਰੋਂ ਹੋਇਆ ਫੁਰਮਾਨ ਤੇ ਜਗ ਕਰਕੇ ਪੁਸਤਕਾ ਸਤਨਾ ਨੇ ਕੀਆ ਵਖਾਣ। ਇਸ ਪ੍ਰਕਾਰ ਦੁਨੀਆਂ ਦੇ ਉਧਾਰ ਵਾਸਤੇ ਸਾਂਝਾ ਉਪਦੇਸ਼ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੋਲੇ ਸੰਸਾਰ ਨੂੰ ਇਹ ਵਰਤਾਇਆ ਹੈ। ਅਤੇ ਇਸੇ ਪ੍ਰਕਾਰ ਸਾਹਿਬ ਸੰਗਤ ਜੀ ਸਿੱਧਾਂ ਦੇ ਨਾਲ ਚਰਚਾ ਹੋਣ ਤੋਂ ਚੌਥੀ ਉਠਾਣ ਕਾ ਇਹ ਹੈ ਕਿ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਿੱਧਾਂ ਦੇ ਨਾਲ ਚਰਚਾ ਕਰਕੇ ਸੁਮੇਰ ਪਰਬਤ ਤੇ ਸ੍ਰੀ ਜੰਗ ਸਾਹਿਬ ਦਾ ਉਚਾਰਨ ਕੀਤਾ ਹੈ। ਪੌੜੀਆਂ ਦੇ ਮੰਦਰ ਗੁਰੂ ਅੰਗਦ ਦੇਵ ਜੀ ਨੂੰ ਸ੍ਰੀ ਕਰਤਾਰਪੁਰ ਸਾਹਿਬ ਵੀ ਸਤਿਗੁਰਾਂ ਦੀ ਆਗਿਆ ਨਾਲ ਬਣਾ ਕੇ ਸੰਗਤਾਂ ਦੇ ਵਿੱਚ ਅੰਮ੍ਰਿਤ ਵੇਲੇ ਜਾਤ ਉਚਾਰਾ ਵੀ ਮਰਿਆਦਾ ਭਾਈ ਗੁਰਦਾਸ ਸਾਹਿਬ ਨੇ ਲਿਖੀ ਹੈ। ਰਾਤੀ ਸੋਦਰ ਗਾਈਏ, ਇਸ ਪ੍ਰਕਾਰ ਸੋਦਰ ਦਾ ਕੀਰਤਨ ਸ਼ਾਮ ਦਾ ਵਕਤ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਸ੍ਰੀ ਜਗਜੀ ਸਾਹਿਬ ਉਚਾਰਨ ਕੀਤਾ ਮਹਾਰਾਜ ਨੇ। ਅਤੇ ਰਾਤ ਨੂੰ ਆਰਤੀ ਸੋਲਾ, ਫਿਰ ਤੀਜਾ ਨਿਤਨੇਮ ਮਹਾਰਾਜ ਸਾਹਿਬ ਜੀ ਨੇ ਕੀਤਾ ਹੈ। ਇਸ ਪ੍ਰਕਾਰ ਸਾਹਿਬ ਸਿੰਘ ਜੀ ਅੰਮ੍ਰਿਤ ਰੂਪ ਬਾਣੀ ਦਾ ਧਰੋਂ ਅਕਾਲ ਪੁਰਖ ਵਾਹਿਗੁਰੂ ਵੱਲੋਂ ਕੁੱਲ ਸੰਸਾਰ ਦੇ ਕਲਿਆਣ ਕਰਨ ਵਾਸਤੇ ਉਚਾਰਨ ਹੋਇਆ ਹੈ। ਆਪ ਜੀ ਨੇ ਪਹਿਲੇ ਮੂਲ ਮੰਤਰ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਲੱਛਣ ਅਤੇ ਉਸ ਵਾਹਿਗੁਰੂ ਦੇ ਜਿਸ ਪ੍ਰਕਾਰ ਪ੍ਰਗਟ ਹੋ ਕੇ ਸਰਗਨ ਸਰੂਪ ਧਾਰ ਕੇ ਜੀਵਾਂ ਨੂੰ ਜੀਵ ਦਾਨ ਦਿੰਦਾ ਹੈ, ਤਪਸਤੀ ਲੱਖਣਾਂ ਦੁਆਰਾ ਉਚਾਰਨ ਕੀਤਾ ਹੈ ਕਿ ਵਾਹਿਗੁਰੂ ਨੇ ਤਿੰਨਾਂ ਕਾਲਾਂ ਸਤ ਸਰੂਪ ਕਥਨ ਕੀਤਾ ਹੈ। ਪਹਿਲੀ ਪੌੜੀ ਵਿੱਚ ਕਈ ਲੋਕ ਸਰੀਰ ਦੇ ਵਰਤ ਪਵਿੱਤਰਤਾ ਕਰਦੇ ਹੈ ਤੀਰਥਾਂ 'ਤੇ ਨਹਾਉਣ ਕਰਕੇ, ਅਤੇ ਕਿਦੂਣੀਆਂ 'ਚ ਪਏ ਰਹਿੰਦੇ ਹਨ, ਵਿਚਾਰਾਂ ਵਿੱਚ ਪਏ ਰਹਿੰਦੇ ਹਨ ਅਤੇ ਵਰਤ ਇਸੇ ਪ੍ਰਕਾਰ ਵਿਰਾਗ ਆਦਿਕ ਰੱਖਦੇ ਹੈ, ਚੁੱਪ ਧਾਰ ਕਰਦੇ ਹੈ ਅਤੇ ਸ਼ਾਸਤਰਾਂ ਦੀਆਂ ਸਿਆਣਪਾਂ ਇਹਨਾਂ ਸੱਤਾਂ ਜਿਤਨਾ ਕਰਕੇ ਪਰਮੇਸ਼ੁਰ ਦੀ ਪ੍ਰਾਪਤੀ ਨਹੀਂ ਹੁੰਦੀ। ਫਿਰ ਇਹ ਪ੍ਰਸ਼ਨ ਕੀਤਾ ਕਿ ਸੱਤ ਸਰੂਪ ਦੀ ਪ੍ਰਾਪਤੀ ਕਿਵੇਂ ਹੋਵੇ? ਤਾਂ ਆਪ ਨੂੰ ਕਿਹਾ ਕੂੜ ਦੀ ਪਾਲ ਪਲੋਸ ਮਿਲ ਜਾਵੇ, ਟੁੱਟ ਜਾਵੇ। ਕੂੜ ਦੀ ਪਾਲਣਾ ਪਲੋਸਣਾ ਕਿਵੇਂ ਟੁੱਟੇ? ਤਾਂ ਹੁਕਮ ਵਿੱਚ ਚੱਲਣੇ ਕਰਕੇ, ਹੁਕਮ ਜੋ ਨਾਲ ਹੀ ਓਮਕਾਰ ਸਤਨਾਮ ਮਾਰਨ ਲਿਖਿਆ ਹੈ। ਇਸ ਪ੍ਰਕਾਰ ਪਹਿਲੀ ਪੌੜੀ ਦੇ ਅੰਦਰ ਗੁਰੂ ਸਾਹਿਬ ਜੀ ਨੇ ਉਸ ਪਰਮੇਸ਼ੁਰ ਦੇ ਸਰੂਪ ਦੇ ਗਿਆਨ ਦੀ ਆਪਕ ਸੋਝੀ ਬਖਸ਼ੀ ਹੈ। ਦੂਜੀ ਪੌੜੀ 'ਚ ਮਹਾਰਾਜ ਸਾਹਿਬ ਜੀ ਨੇ ਹੁਕਮ ਦਾ ਕਥਨ ਕੀਤਾ ਹੈ ਕਿ ਹੁਕਮ ਭਾਵੇਂ ਪੂਰਾ ਕਥਨ ਨਹੀਂ ਕੀਤਾ ਜਾਂਦਾ, ਪਰ ਸਾਰੇ ਆਕਾਰ ਜਿਹਨੇ ਹੁਕਮ ਦੇ ਅੰਦਰ ਹਨਗੇ, ਉੱਚੇ ਨੀਵੇਂ ਜਿੰਨੇ ਹਨ, ਛੋਟੇ ਵੱਡੇ ਸਭ ਰਜਾ ਵਿੱਚ ਰੱਖੇ ਹੈ ਉਸ ਪਰਮੇਸ਼ੁਰ ਦੇ ਹੁਕਮ, ਜਿਹੜੇ ਬੁੱਝਦੇ ਹੋਮੇ ਤੋਂ ਮਮਤਾ ਤੋਂ ਛੁੱਟ ਜਾਂਦੇ ਹੈ, ਇਸ ਪ੍ਰਕਾਰ ਉਹਨਾਂ ਦੀ ਕਲਿਆਣ ਹੁੰਦੀ ਹੈ। ਤੀਜੀ ਪੌੜੀ ਵਿੱਚ ਆਪ ਜੀ ਨੇ ਸਾਰੀ ਸ੍ਰਿਸ਼ਟੀ ਉਸ ਪਰਮੇਸ਼ੁਰ ਨੂੰ ਲਾਉਂਦੀ ਹੈ, ਜਿੰਨਾ ਕੇਜ ਬਲ ਹੈ, ਜਿੰਨੀ ਕੇਜ ਰੱਖਿਆ ਹੋਈ ਹੈ, ਕੋਈ ਉਹਦੀਆਂ ਦਾਤਾਂ ਨੂੰ ਗਾਉਂਦਾ ਜਿਸ ਨੂੰ ਦਾਤ ਪ੍ਰਾਪਤ ਹੋਈ ਹੈ, ਜਿਸ ਨੂੰ ਕਿਸੇ ਨੂੰ ਵਡਿਆਈਆਂ ਦੀ ਇੱਛਾ ਕਰਕੇ ਉਸ ਨੂੰ ਗਾਉਂਦਾ ਹੈ, ਪਰ ਉਸ ਪਰਮੇਸ਼ੁਰ ਦੇ ਕਸਮ ਦਾ ਅੰਤ ਨਹੀਂ ਆਉਂਦਾ। ਉਹ ਸਾਰਿਆਂ ਨੂੰ ਮਹਾਰਾਜ ਸਾਹਿਬ ਦਾਤਾਂ ਦੇ ਦੇਣ ਵਾਲਾ ਹੈ, ਸਾਰਿਆਂ ਨੂੰ ਵਰਤਾਉਂਦਾ ਹੈ, ਸਾਰੇ ਲੋਕ ਉਹਦੇ ਦਿੱਤੇ ਪਦਾਰਥਾਂ ਨੂੰ ਖਾਣ ਵਾਲਿਆਂ ਨੂੰ ਖਾਂਦੇ ਹਨਗੇ, ਵਰਤਦੇ ਹਨਗੇ। ਇਸ ਪ੍ਰਕਾਰ ਹੁਕਮ ਦੇ ਰਾਜ ਮਹਾਰਾਜ ਚਲਾਉਂਦਾ ਹੈ, ਆਪ ਬੇਪਰਵਾਹ ਹੈ, ਸਦਾ ਪ੍ਰਸੰਨ ਰਹਿੰਦਾ ਹੈ। ਇਹ ਮਹਾਰਾਜ ਸਾਹਿਬ ਜੀ ਨੇ ਤੀਜੀ ਪੌੜੀ 'ਚ ਤਦ ਦਾ ਲੱਖ ਅਰਥਿਕ ਕਥਨ ਕੀਤਾ ਹੈ। ਚੌਥੀ ਪੌੜੀ 'ਚ ਉਹ ਸਾਹਿਬ ਨੂੰ ਸੱਚਾ, ਜਿਵੇਂ ਦੁਨੀਆਂ ਦੇ ਬਾਦਸ਼ਾਹ ਹੈ ਜਾਂ ਨਹੀਂ, ਉਹ ਸੱਚਾ ਹੈ ਸਾਹਿਬ, ਉਸਦੀ ਪ੍ਰਾਪਤੀ ਦਾ ਸਾਨੂੰ ਸੱਚਾ ਨਾਮ ਹੈ। ਜਿਹਨਾਂ ਨੇ ਪਰਮੇਸ਼ੁਰ ਨੂੰ ਅਪਾਰ ਭਾਖਿਆ ਦੇ ਨਾਲ ਉਚਾਰਨ ਕੀਤਾ ਹੈ, ਪ੍ਰੇਮ ਨਾਲ ਉਚਾਰਿਆ ਹੈ, ਉਸ ਹਰੇਕ ਬੋਲੀ ਨਾਲ ਉਸਦਾ ਪਿਆਰ ਹੈ, ਜੋ ਪ੍ਰੇਮ ਦੇ ਨਾਲ ਉਚਾਰਨ ਕਰਦੇ ਉਹਨਾਂ ਨੂੰ ਲਾਭ ਪ੍ਰਾਪਤ ਹੁੰਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਇੱਕ ਵਾਰੀ ਰਾਮਾਨੰਦ ਜੀ ਉਪਦੇਸ਼ ਦੇ ਰਹੇ ਸਨ ਸੇਵਕਾਂ ਦੇ ਤਾਂ, ਉਪਦੇਸ਼ ਦਿੰਦਿਆਂ ਹੋਇਆਂ ਦੇ ਅਤੇ ਸੇਵਕਾਂ ਨੇ ਇਹ ਪ੍ਰਸ਼ਨ ਕੀਤਾ ਕਿ ਮਹਾਰਾਜ, ਇੱਕ ਸੇਵਕ ਜਿਹੜਾ ਤੁਹਾਡਾ ਉਹ ਬਹੁਤ ਸਾਰਾ ਦੁਨੀਆਂ 'ਚ ਮਸ਼ਹੂਰ ਹੋ ਗਿਆ, ਉਹਨੂੰ ਪ੍ਰਾਪਤੀ ਹੋ ਗਈ ਹੈ, ਅਤੇ ਤੁਸੀਂ ਉਹਨੂੰ ਕੀ ਉਪਦੇਸ਼ ਦਿੱਤਾ? ਕਹਿੰਦੇ ਸੀ ਤਾਂ ਕੋਈ ਉਪਦੇਸ਼ ਨਹੀਂ ਦਿੱਤਾ। ਜਿਸ ਵਕਤ ਉਹਨੂੰ ਬੁਲਾ ਕੇ ਪੁੱਛਿਆ ਕਿ ਤੈਨੂੰ ਕੀ ਉਪਦੇਸ਼ ਦਿੱਤਾ ਹੈ, ਉਸ ਨੇ ਕਿਹਾ ਜੀ ਆਪ ਜਦੋਂ, ਮੈਂ ਕਿਹਾ ਸੀ ਅਕਾਲ ਤੋਂ ਉਪਦੇਸ਼ ਲੈਣਾ, ਆਪ ਜਦੋਂ ਖਾਤਰ ਪਕੜ ਕੇ ਚੱਲੇ ਸੀ ਦਿਸ਼ਾ ਵੱਲ, ਮੈਂ ਕਿਹਾ ਮੈਨੂੰ ਉਪਦੇਸ਼ ਦਿਓ, ਅਤੇ ਤੁਸੀਂ ਕਿਹਾ ਭਾਜਾ ਲੋਟਾਂ ਮਾਰਾਂਗੇ। ਮੈਨੂੰ ਇਹ ਨਿਸ਼ਚੇ ਹੋ ਗਿਆ ਵੀ ਇਹ ਬੇਮਾਨ ਵੱਲੋਂ ਭਾਜਾ, ਜੇ ਬੇਮਾਨ ਵੱਲ ਮਰੇ ਲੁਟੇਗਾ, ਫਿਰ ਲੁਟੇਗਾ ਇਸ ਪਾਸੇ ਨੂੰ, ਤਾਂ ਜੰਮਣ ਮਰਨ ਵਿੱਚ ਆਵੇਗਾ, ਮੈਨੂੰ ਇਹ ਨਿਸ਼ਚਾ ਹੋ ਗਿਆ। ਉਹਦਾ ਜੋ ਮੈਂ ਯਾਦ ਕੀਤਾ, ਭਾਜਾ ਲੋਟਾਂ ਮਾਰਾਂਗੇ, ਭਾਜਾ ਲੋਟਾਂ ਮਾਰਾਂਗੇ, ਇਹਦੇ ਨਾਲ ਮੈਨੂੰ ਪਰਮਾਤਮਾ ਦਾ ਗਿਆਨ ਹੋ ਗਿਆ। ਸੁਣ ਕੇ ਉਹਨਾਂ ਨੂੰ ਕਿਹਾ, ਤੁਸੀਂ ਸੋਹਮ ਜਪਦੇ ਹੋ, ਕੋਈ ਓਮ ਜਪਦੇ ਹੋ, ਵੇਖੋ ਇਹ ਨਿਸ਼ਚਾ ਕਰਕੇ ਪ੍ਰੇਮ ਦੇ ਨਾਲ ਉਚਾਰਨ ਕੀਤਾ ਹੈ। ਇਸੇ ਪ੍ਰਕਾਰ ਆੜਵੰਦ ਵਾਲੇ ਭਗਤ ਦਾ ਜਾਪਦਾ ਹੈ, ਉਸ ਨੂੰ ਲਕਸ਼ਮੀ ਦਰਸ਼ਨ ਕਰਨ ਵਾਸਤੇ ਆਈ, ਕਹਿੰਦੀ ਕਿਹਦਾ ਭਜਨ ਕਰਦਾ ਹੈ? ਤੇ ਇਹਨੇ ਕਿਹਾ ਤੇਰੇ ਮਾਲਕ ਦਾ। ਰਹਿੰਦਾ ਕਿੱਥੇ ਹੈ? ਕਹਿੰਦੇ ਢੱਕੇ ਖੂਹ 'ਚ, ਢੱਕੇ ਖੂਹ 'ਤੇ ਭਗਵਾਨ ਪਹਿਲਾਂ ਬੈਠ ਗਏ ਸੀ ਅੰਤਰਜਾਮੀ ਜਾਣ ਕੇ। ਕਹਿਣ ਲੱਗੀ ਇਹ ਤਾਂ ਜੀ ਭਗਤ ਸਾਡਾ ਅੰਤਰਜਾਮੀ ਹੈ। ਇਸ ਪ੍ਰਕਾਰ ਸਾਹਿਬ ਸੰਗਤ ਜੀ ਉਹ ਜਿਹਨਾਂ ਦਿਨਾਂ ਨੂੰ ਜਿਸ ਭਾਵਨਾ ਦੇ ਨਾਲ ਚੇਤੇ ਕੀਤਾ ਅੰਤਰਜਾਮੀ ਨੇ, ਉਹਨਾਂ ਨੂੰ ਨਿਹਾਲ ਕੀਤਾ ਹੈ। ਇਸੇ ਪ੍ਰਕਾਰ ਕਬੀਰ ਸਾਹਿਬ ਜੀ ਨੇ
जिस वक्त रामानंद जी किसी को उपदेश नहीं देंगे, आप जी कबीर अमृत उठ करके राह जाके पै गए, जिसो पौड़िया च उतर लगा रामानंद, खेदा बजा रामानंद का कबीर न, कुंभो उठा लिया, बोलो सिख राम समझाई, ऐसा कबीर साहब जी जाप किया, ये जाप करके परमेश्वर की सिख्याता होगी, अंतरजानता होगी। रामानंद मानसी पूजा कर रहा सी, ये तनात में बैठा कबीर के मथे नहीं लगता, कहन लगा कबीर मैं तेन कदों उपदेश दिता है। कबीर साहब जी कहते इस प्रकार अमृत वेला सी, गंगा च स्नान करन जांदे सी, उदो खेदा खेदा मेरे शरीर के नाल बजा के तुसी राम के राम कहो कहा, मैं उन्हें सिमन करन लग गया। इस प्रकार सुन करके रामानंद जी बैठे रहे, समाधि च मानसी पूजा कर रहे है, ठाकुर की मूर्त बना के जो पूजा करन लगे, सिरदे ते मुकट पहला देता ते उस वे वैष्णव के मत अनुसार माला कंठी पाई दी, गल के शाह रग दे नाल जिहड़ी खह के रवे, ये माला पाउनी चाहते तो पैंदी नहीं, जे मुकट उतार दे देवी हुंदी है। कबीर जी ने कहा कुंडी दोता खोल के पा लियो, सुन के कबीर ने पर्दा खोल के कंठ दे नाल ला लिया कि तुहानू कबीर एडी एडी ताकत कित्थों पाई, कहिंदे सिमर नाल ही सारा प्रकाश हुंदा है। इस प्रकार साहब सिंह जी ने प्रेम दे नाल उचारिया है, उन्हां दे नाल परमेश्वर ने कारावार तो रहत प्रेम किया है, उस दिन इस करके अपार पारावार तो रह की भाख्या है, किसी भाख्या भी चेते किया गुरु के उपदेश द्वारा वह निहाल हो गए हैं। उसके दर बेंती पातशाह को मंगते है, दाता महाराज दिंदे है, सबना जो कोई देह मंगता है, कोई कुछ मंगता है, सब कुछ उन्होंने बख्शी होंगी है। उस वाहगुरु के अगे भेटा की रखनी चाहती है, तो मुँह वाक की बोलना चाहिए, अमृत वेले सतनाम का जाप करना चाहिए, महाराज दिन वडियाइया का विचार करना चाहिए, कर्मा करके तो देह रूपी वस्त्र ही मिलता है, वाहिगुरु की नजर करके संसार तो मुक्त हो ही गया है। क्यों समझ लो महाराज साहब आप ही सच्चा सारे जानने वाला है, अगे उस परमेश्वर नूं किसी का पुत्र जान के कीता पैदा नहीं किया होया, किसी का गद्दी नशीन मंत नहीं छापिया होया, वह आपे आप परमेश्वर सिद्ध स्वरूप है, जिन्हें जिन्होंने वह सेवन भजन किया उन्होंने घर च सत्कार पाया है। उस परमेश्वर नूं गुणा के खजाने सरगुणा द्वारा गाउणा करिए, जदों गाइए उदो भी मन च प्रेम रखिए, जब सुनिए उदो भी मन च प्रेम रखिए, फिर सारे दुख मिट जाते हैं, सुख रूपी घर में जाके बिटी लय हो जाती है। गुरमुख जेड़े जो कीर्तन करते हैं या विचार करते हैं या गुरमुखा का मन वाहिगुरु जी समाया रहा है, वह परमेश्वर को जानते कि श्री शिव जी करके भी पूजनीत है, गोरख विष्णु करके भी गुरु पूजनीत है, ब्रह्मा करके भी पूजनीत है, पार्वती शक्ति माया सृष्टि आदि करके पूजने योग है। जो अस उस वाहिगुरु के स्वरूप को जानते कसम नहीं करते, क्योंकि कसम करके शक्ति बिद्धि करके कहा नहीं जाता, सानू सतगुरु अकाल पुरख ने सिक्ख्या बुझाई है, सारे दिन ने एक दाता सानू कदे भुलना जाए। ये पांच पौड़ियों में गुरु साहब जी ने मंगला चरण रूप करके परमेश्वर की महिमा का उस पद पद का लख अर्थ कथन किया है। हुण महाराज साहब जी ने तीर्थ नहाया की पौड़ी के सिद्धा ने प्रश्न किए सन कि सच्चे पातशाह तीर्थां ते इशनान करन चलो, तो आप जी ने कहा कि तीर्थे तां सिद्धो इशनान करिए जी उस वाहिगुरु नूं पाउंदा होवे, बिना भाणे मने तो इशनान करके की करोंगे, जिन्नी सारी स्थिति है बिना कर्मा तो किसी ने की मिलिया है, जे मिलिया तो लिया किसी ने की है, जिन्हें कर्म देवता से लक्ष्मी का संवाद होता सी, लक्ष्मी ने कहा सी मैं जिन्हों पदार्थ दे देगा उन्हें सब कुछ मिल जाता है, कर्म देवता चुप कर रहा उस वक्त के, लक्ष्मी ने एक लकड़हारे गरीब के ताई एक मोहरों की थैली दिती, वो थैली लेके जो घर आया घर घर वाली बाहर गई सी कितने, घर च रख के जो तो गया गुआंढ ने वेखिया तो चाके लै गई मोहर की थैली, जो आके वेखे फिर रोन कलाप करन लग गए कि सानू महाराज ने कुछ नहीं दिता, दूए दिन गया लकड़ा लैन वास्ते, तो फिर लक्ष्मी ने इसके ताई हार दिता, वह हार लैके जो इशनान कर लगा नरी से पग ला के रख दिती, पग में रख लिया हार, इन्होंने सप जान के पग समेत हार चाके आपके आलने च लिजा के रख लिया, फिर भी रोंदा कलांदा आ गया। तीजे दिन फिर लक्ष्मी ने इस दे ताई सब संगे जी उस वक्त दो लाल दिते, ये दो लाल लेके पानी पीन लगा नदी से, तेरी जेब चो लाल डिग पे मच्छी ने निगल ले, इस प्रकार तेने दिन लक्ष्मी पदार्थ दिंदी दी हार गई अंत नूं। फिर कर्म दे सानू सरगुण ने एक सिक्ख्या बुझाई है, सारे दिन एक दाता सानू कदे भुलना जाए, ये सिद्धां नूं महाराज साहब जी ने उपदेश दिता। हुण सिख ने बेनती की सी गुरु अंगद साहब जी समेत कि महाराज आत्मा रूपी तीर्थ से असीं किस प्रकार इशनान कर सकीए,
ਸਤਿਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਤੀਰਥ ਨਹਾਵਾ ਜੇ ਤਿਸ ਭਾਵਾ, ਆਤਮਾ ਰੂਪੀ ਤੀਰਥ ਵਿੱਚ ਜਿਸ ਵਾਰਤ ਕਿਹਾ ਸੁਣਿਆ ਮੰਨਿਆ ਮਨ ਕੀਤਾ ਭਾਵ ਅੰਤਰ ਦਾ ਤੀਰਥ ਵੱਲ ਨਾ ਆਓ, ਉਸ ਤੀਰਥ ਵਿੱਚ ਤਾਂ ਤੂੰ ਨਹਾ ਸਕਦਾ ਇਹ ਗੁਰਸਿੱਖ, ਜੇ ਤਿਸ ਭਾਵਾ ਜੇ ਤੁਸੀਂ ਤੇਰੇ ਅੰਦਰ ਭਾਵਨਾ ਹੋਵੇ ਸਰਵਾ ਹੋਵੇ। ਮਹਾਰਾਜ ਸਾਹਿਬ ਜੀ ਦੀ ਸਰਵਾ ਲਾਗੀ ਸੰਕ੍ਰਿਤ ਮੈਂ ਤਿਲ ਪਰ ਰਹਿਣ ਨਾ ਜਾਏ, ਫਿਰ ਆਤਮਾ ਰੂਪੀ ਤੀਰਥ ਤੋਂ ਇਸ਼ਨਾਨ ਕਰ ਸਕਦਾ ਹੈ। ਬਿਨ ਭਾਣੇ ਕੇ ਨਹਾਏ ਕਰੀ, ਜਿਨ੍ਹਾਂ ਦੇ ਸਰੀਰ ਮਹਾਰਾਜ ਦਾ ਭਾਣਾ ਨਹੀਂ ਮੰਨਦਾ ਤੇ ਭਾਵਨਾ ਦੇ ਸਹਿਤ ਨਹੀਂ ਹੁੰਦਾ, ਤੇ ਕਿਸ ਪ੍ਰਕਾਰ ਤੂੰ ਨਹਾਉਣਾ ਕਰੇਗਾ, ਆਤਮਾ ਨੂੰ ਰੂਪੀ ਤੀਰਥ ਤੇਰਾ ਇਸ਼ਨਾਨ ਨਹੀਂ ਹੋ ਸਕੇਗਾ। ਜੇਤੀ ਸਿਰਫ ਉਪਾਈ ਵੇਖਾ, ਜਿਤਨੀ ਸਾਰੀ ਸ੍ਰਿਸ਼ਟੀ ਹੈ ਪਰਮੇਸ਼ਰ ਦੀ ਪੈਦਾ ਕੀਤੀ ਉਤੋਂ ਮੱਧਮ ਕਨਿਸ਼ਟ, ਇਹ ਸਾਰੀ ਨੂੰ ਵੇਖਣਾ ਕੀਤਾ ਦ੍ਰਿਸ਼ਟੀ ਦੇ ਨਾਲ। ਬਿਨ ਕਰਮ ਕੇ ਮਿਲੇ ਲਈ, ਬਿਨਾਂ ਆਪ ਕਮਾਈ ਕਦੀ ਕਰੀ ਤੋਂ ਬਗੈਰ ਕਿਸੇ ਨੂੰ ਕੀ ਮਿਲਿਆ ਹੈ, ਤੇ ਜੇ ਮਿਲਿਆ ਤੇ ਕਿਸੇ ਨੂੰ ਤਾਂ ਸਾਂਭ ਕੇ ਕੀ ਰੱਖਿਆ ਉਸਨੇ ਲਿਆ ਹੈ। ਇਸ ਪ੍ਰਕਾਰ ਬਿਨ ਕਰਮਾ ਕਿਵ ਲੈ ਲਈ, ਕਈ ਪਾਠੀ ਪਾਠ ਕਰਦੇ ਆ ਬਿਨਾਂ ਕਰਮਾਂ ਤੋਂ ਕਿਸੇ ਨੂੰ ਕੀ ਕਿਵੇਂ ਲੈ ਲਿਆ, ਪੰਡਿਤ ਦਾਖਿਆ ਵਾਲੇ ਨੇ ਕਿਵ ਲੈ ਲਈ ਪਾਠ ਬਣਾ ਦਿੱਤਾ ਹੈ, ਸੋ ਕੇ ਮਿਲੈ ਲਈ ਪਾਠ ਹੈ। ਬਿਨ ਕਰਮਾ ਬਿਨਾਂ ਗੁਰੂ ਸਾਹਿਬ ਦੀ ਕਿਰਪਾ ਤੋਂ ਕਿਸ ਪ੍ਰਕਾਰ ਮਿਲ ਸਕਦਾ ਤੇ ਕਿਵੇਂ ਲਿਆ ਜਾ ਸਕਦਾ ਹੈ। ਬਿਨਾਂ ਕਰਮਾਂ ਕਮਾਈ ਤੋਂ ਬਗੈਰ ਗੁਰਾਂ ਦੀ ਕਿਰਪਾ ਤੋਂ ਬਗੈਰ ਕਿਸੇ ਨੂੰ ਕੁਝ ਨਹੀਂ ਪ੍ਰਾਪਤ ਹੋਇਆ ਤੇ ਨਾ ਕਿਸੇ ਨੂੰ ਕੁਝ ਲਿਆ ਹੈ। ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨਮਾਨੀ, ਪਰ ਤਖ ਗੁਰੂ ਨਿਸਤਾਰੇ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਚਲਾਈ ਗਈ ਦਮਦਮੀ ਟਕਸਾਲ ਦੇ 12ਵੇਂ ਮੁਖੀ ਸੱਚਖੰਡ ਵਾਸੀ ਗਿਆਨੀ ਗੁਰਬਚਨ ਸਿੰਘ ਜੀ ਵੱਲੋਂ ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਪੂਰਨ ਲੜੀਵਾਰ ਕਥਾ ਆਰੰਭ ਹੋਣ ਜਾ ਰਹੀ ਹੈ। ਦਰਬਾਰ ਸਾਹਿਬ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ ਜਥਾ ਪਿੰਡਰਾਂ ਮਹਿਤਾ ਅੰਮ੍ਰਿਤਸਰ।